نحمده ونصلي على رسوله الكريم أما بعد فأعوذ بالله من الشيطان الرجيم بسم الله الرحمن الرحيم رب اشرح لي صدري ويسر لي امري واحلل عقدة من لساني يفقه قولي آمنت بالله صدق الله العلي العظيم وصدق رسوله النبي الكريم ونحن على ذلك من الشاهدين والشاكرين والحمد لله رب العالمين هر دم خدا نو یاد کر اے میں عمر نہ اپنے برباد کر مرن تو پہلا اے جند آزاد کر گل سن میری اے بے خبر جو دنیا دے سن بادشاہ کر دھیان وہ گئے کجا ہن زمین دے ہیٹھ آرام گا یار تو غافل نہ ہو ہر چیز قدر ادوں پاندی ہے جدوں نکل ہتھاں وچوں جاندی ہے تیری عمر آئے گھٹ دی جاندی ہے نیکی کمائے اج وقت ہے پاک او ذات جس نے بغیر تھماں دے آسمان نوں چھت بنایا ہے پاک او ذات جس پانی دے اتے مٹی دا بچھونا بچھایا میرے آقا نے اس مہینے دے اندر فرمایا اے میرے صحابہ میں تھانوں ایو جے مہینے دی خوشخبری دینا جن دے وچ اللہ تعالیٰ اپنی رحمتاں دے دروازے کھول دینے نے دوزخاں نو خدا نے بجھا دینا ہے شیطان نو قید کر دینا ہے نیکیاں دا اجر ودھا دے اس مہینے وچ میرے آقا نے رمضان دے بعد سب تو زیادہ روزے اس مہینے وچ رکھے نے میرے آقا نے فرمایا جس بندے نے ماہ رمضان دے آون دی خوشی ہو تے جویں جویں وہ ختم ہوئے انہوں غم لگے وہ پریشان ہو جاوے جویں کوئی پیارا ساتھی وچھڑدا ہے وہ بندہ مومن ہے مومن دی نشانی یہ ہے کہ روزیاں دے آون تے خوشی کیتی جاوے جویں جویں او ختم ہومن پھر بندے نو غم لگے جدائی دا اج تو ویکھ لو کیڑا بندہ ساڈے پڑوس وچ غریب ہے کیڑا یتیم ہے کیڑا بیمار ہے اگے پیچھے بندہ ایک روپیہ خرچ کرے تے دساں دا ثواب ملدا ہے تے جے روزیاں وچ کرے ایک روپیہ سات سو
ایک روپیے کے بدلے 700 یا 700 تو بھی زیادہ. قرآن پاک دا ایک حرف پڑھے 700 نیکیاں یا اس تو بھی زیادہ. آپ نے فرمایا میں یہ نہیں آخدا کہ الف لام میم ایک حرف ہے، یہ بھی ترائے حرف بننے ہیں. آج پڑھیے نا تے تری نیکیاں دیاں لکھیاں نے. جے روزیاں چ اتنا پڑھیا جاوے پھر 2100 نالوں میں نیکیاں زیادہ ہو جاؤں گی. میرے آقا نے فرمایا ساریاں عبادتوں کا اجر اللہ نے دسیا ہے، جنت ملے گی، حوراں ملن گیاں، جنت دیا نعمتاں ملن گیاں، لیکن روزے کا اجر اللہ نے فرمایا ان کا اجر میں خود دیا. کسی بادشاہ نے ملک فتح کیتا، انہیں اپنی بیویاں نو نکرانیاں نو خوشی وچ آکھیا منگو جو کچھ منگدیاں ہو. کسی نے کوئی بنگلہ منگ لیا، کسی نے کوئی باغ منگ لیا، کسی نے کوئی کوٹھی منگ لی. ایک عورت نے آکھیا جی میرے تسی ہو جاؤ. بادشاہ دا شدین ہے تو بھی کوئی منگ لے میں آنے میں مینو تو کی کروں. اس عورت نے آکھیا اے بادشاہ سلامت شدینہ تے جن نہ ہیک ایک شائع منگ لے جندہ توں ہو جاویں گا یہ ساریاں کوٹھیاں ہوندیاں نے، سارے باغ تے بنگلے ہوندے نے. مسلمانوں جندہ اللہ ہو جا ان ہور کسے چیز دی پھر کی ضرورت رہے. جدوں میرے آقا معراج تے گئے، پچھلا مہینہ معراج دا، میرے آقا معراج تے گئے جنت وڑن لگے، اگے پیروں دی کھڑک دی آواز آ. آپ نے جبریل کو پوچھیا اے جبریل اگے میرے کون جا رہے؟ آپ نے عرض کیتی یا رسول اللہ آپ دا غلام ہے حضرت بلال رضی اللہ تعالی عنہ. وہ جڑی حوراں دی سردار جنت ہے اس پوچھیا یا اللہ یا رسول اللہ اللہ نے تھوڑے کو پوچھا میرے واسطے تحفہ کی آمد ہے تو تسان دسیا ہے میرے واسطے کیڑا سوابی تسان پسند کیتا ہے. میں ساری ہوراں دے سردار. آپ نے فرمایا میرا خیال ہے میں تینوں بلال دے دوں. وہ کچھ ہے حضور اگے عرض کیتی یا رسول اللہ میں ساریاں ہوراں دے سردار ہاں، تھوڑے ہور بھی سوابی ہیں تے میرے واسطے تساں بلال کیوں پسند کیتا؟ آپ نے فرمایا تو میری مرضی، میں ہوں حضرت بلال کو پوچھ لوا بھی وہ تینوں پسند بھی کرتا ہے کہ نہیں. حضرت بلال کو جدوں پوچھیا حضرت بلال نے عرض کیتی یا رسول اللہ میں کوڑیاں اتنے کلمے ان دی پرو پڑھتا رہا، میں تتی ریت تے لٹاؤں رہا تو ان دی پرو ڈٹتا رہا، میں اللہ دی ذات واسطے ڈرتا، مینو اللہ چاہیے. دنیا نے اللہ تعالیٰ نے جدوں دنیا بنائی اندے کو وعدہ لیا اے دنیا جڑے تیرے طالب ہوں انہاں نو ذلیل کریں، جڑے میرے طالب ہوں انہاں دی خدمت کریں. دنیا اج تک اس چیز تے عمل کر رہی ہے، سائے دے مگر دوڑو نا وہ ہاتھ نہیں آؤں گا، جتنا بھی تیز دوڑیں گا
ਸਾਇਆ ਉਤਨਾ ਹੀ ਤੇਜ਼ ਅੱਗੇ ਜਾਵੇਗਾ। ਅਤੇ ਜੇ ਤੂੰ ਸਾਇਲ ਲੈ ਪਿੱਠ ਕਰਕੇ ਸੂਰਜ ਵੱਲ ਟੁਰ ਪਵੇ ਤਾਂ ਫਿਰ ਸਾਇਆ ਪਿਛਾਂ ਖੜੋ ਨਹੀਂ ਜਾਵੇਗਾ। ਜਿਤਨਾ ਤੇਜ਼ ਤੂੰ ਚੱਲੇਗਾ ਉਤਨਾ ਤੇਜ਼ੀ ਨਾਲ ਤੇਰੇ ਮਗਰ ਮਗਰ ਸਾਇਆ ਆਵੇਗਾ। ਦੁਨੀਆ ਸਾਇਆ ਹੈ, ਦੀਨ ਸੂਰਜ ਹੈ। ਜਿਹੜੇ ਲੋਕ ਸੂਰਜ ਦੇ ਮੂੰਹ ਕਰਕੇ ਟੁਰ ਪਏ ਨੇ ਦੁਨੀਆ ਉਹਨਾਂ ਦੇ ਮਗਰ ਮਗਰ ਹੈ। ਇਹ ਅੱਲਾਹ ਦੇ ਬੰਦੇ ਕਬਰ 'ਚ ਵੀ ਚਲੇ ਗਏ ਨਾ ਤਾਂ ਦੁਨੀਆ ਕਬਰ ਦਾ ਖੜਾ ਵੀ ਨਹੀਂ ਛੱਡਦੀ। ਈਸਾ ਅਲੈਹਿ ਸਲਾਮ ਨੇ ਇੱਕ ਮਰਤਬਾ ਅਰਜ਼ ਕੀਤੀ, ਯਾ ਅੱਲਾ ਮੈਨੂੰ ਦੁਨੀਆ 'ਤੇ ਵਿਖਾ, ਉਹ ਕੀ ਹੋ ਜਾਈ? ਆਪਨੇ ਫਰਮਾਇਆ, ਐ ਈਸਾ ਪਹਾੜ ਦੀ ਤਰਫੋਂ ਵੇਖ। ਈਸਾ ਅਲੈਹਿ ਸਲਾਮ ਨੇ ਪਹਾੜ ਦੀ ਤਰਫੋਂ ਵੇਖਣਾ ਸ਼ੁਰੂ ਕੀਤਾ। ਇੱਕ ਉੱਥੇ ਔਰਤ ਖੜੀ ਹੋਈ, ਉਹਦੇ ਉੱਤੇ ਬੁਰਖਾ ਹੈ, ਬੁਰਖਾ 'ਚ ਬੜੀਆਂ ਚਮਕ ਦਮਕ ਮਾਰਦਾ ਪਿਆ। ਈਸਾ ਅਲੈਹਿ ਸਲਾਮ ਵੱਲ ਉਹ ਔਰਤ ਟੁਰ ਪਈ। ਜਿਵੇਂ ਜਿਵੇਂ ਕਰੀਬ ਆਈ ਬੁਰਖੇ ਦੀ ਚਮਕ ਦਮਕ ਖਤਮ ਹੁੰਦੀ ਗਈ, ਹੋਰ ਨੇੜੇ ਆਈ, ਉਸਨੇ ਆਪਣਾ ਨਕਾਬ ਵੀ ਹਟਾ ਦਿੱਤਾ। ਉਹਦੇ ਮੂੰਹ 'ਚ ਦੰਦ ਹੀ ਕੋਈ ਨਾ, ਅੱਖਾਂ 'ਚੋਂ ਪਾਣੀ ਚੱਲਦਾ ਪਿਆ, ਵਾਲ ਸਫੈਦ ਹਨ, ਗੱਲ ਕਰਦੀ ਆਈ ਤਾਂ ਸਿਰ ਕੰਬਦਾ। ਈਸਾ ਅਲੈਹਿ ਸਲਾਮ ਪਰੇਸ਼ਾਨ ਹੋ ਗਏ। ਉਸ ਔਰਤ ਨੇ ਇੱਕ ਹੱਥ ਉੱਤੇ ਮਹਿੰਦੀ ਲਾਈ ਹੋਈ, ਇੱਕ ਹੱਥ ਉੱਤੇ ਮਹਿੰਦੀ ਨਹੀਂ ਲਾਈ। ਈਸਾ ਅਲੈਹਿ ਸਲਾਮ ਪੁੱਛਿਆ, ਐ ਔਰਤ ਤੂੰ ਕੌਣ ਹੈ? ਉਸ ਆਖਿਆ, ਯਾ ਹਜ਼ਰਤ ਮੈਂ ਦੁਨੀਆ। ਈਸਾ ਅਲੈਹਿ ਸਲਾਮ ਨੇ ਫਰਮਾਇਆ, ਮੈਂ ਤੈਨੂੰ ਪਹਾੜ 'ਤੇ ਵੇਖਿਆ ਹੈ, ਬੜੀ ਸੋਹਣੀ ਲੱਗਦੀ ਪਈ ਸੀ, ਆ ਹੁਣ ਤੂੰ ਮੇਰੇ ਕੋਲ ਆਈ, ਮੈਂ ਤਾਂ ਪਰੇਸ਼ਾਨ ਹੋ ਗਿਆ। ਉਸ ਦੁਨੀਆ ਨੇ ਆਖਿਆ, ਯਾ ਹਜ਼ਰਤ ਲੋਕ ਜਦੋਂ ਮੈਨੂੰ ਕਿਸੇ ਕੋਲ ਵੇਖਦੇ ਨੇ ਉਹਨਾਂ ਨੂੰ ਮੈਂ ਇੰਝ ਹੀ ਸੋਹਣੀ ਲੱਗਦੀ ਹਾਂ। ਕਿਸੇ ਦੀ ਪਰਾਡੋ ਵੇਖਦੇ ਨੇ, ਕਿਸੇ ਦੀ ਕੋਠੀ ਵੇਖਦੇ ਨੇ, ਕਿਸੇ ਕੋ ਦੇਖ ਕਰ ਦੁਨੀਆ ਗਲਤ ਅੰਦਾਜ਼ ਕਰਤੀ ਹੈ, ਖੁਦਾ ਹੀ ਖੂਬ ਵਾਕਫ ਹੈ ਕਿਸੇ ਪਰ ਕਿਆ ਗੁਜ਼ਰਤੀ ਹੈ। ਕਿਸੇ ਦਾ ਬੰਗਲਾ ਵੇਖ ਕੇ, ਕਿਸੇ ਦੀ ਸਰਵਿਸ ਵੇਖ ਕੇ, ਕਿਸੇ ਦਾ ਇਕਤਦਾਰ ਵੇਖ ਕੇ ਅਸੀਂ ਸਮਝਨੇ ਆ ਇਹਨੂੰ ਬੜਾ ਸਕੂਨ। ਈਸਾ ਅਲੈਹਿ ਸਲਾਮ ਨੇ ਫਰਮਾਇਆ, ਐ ਔਰਤ ਐ ਦੁਨੀਆ ਕਿੱਧਰ ਜਾ ਰਹੀ? ਉਸ ਆਖਿਆ, ਮੈਂ ਕੋਈ ਖਾਮਨ ਤਲਾਸ਼ ਕਰਦੀ ਫਿਰਨੀ ਹਾਂ, ਮੈਂ ਸ਼ਾਦੀ ਕਰਨੀ। ਈਸਾ ਅਲੈਹਿ ਸਲਾਮ ਫਰਮਾਇਆ, ਅਜੇ ਤੂੰ ਕੁਆਰੀ ਫਿਰਨੀ? ਆਖੇ, ਯਾ ਹਜ਼ਰਤ ਮੈਂ ਅਜੇ ਕੁਆਰੀ ਨਹੀਂ। ਜਿਹੜੇ ਤਾਲਬੇ ਮੌਲਾ ਲੋਕ ਨੇ ਮੈਂ ਉਹਨਾਂ ਨੂੰ ਚਾਹਨੀ, ਲੇਕਿਨ ਉਹ ਮੈਨੂੰ ਨਹੀਂ ਚਾਹੁੰਦੇ। ਤੇ ਜਿਹੜੇ ਤਾਲਬੇ ਦੁਨੀਆ ਨੇ ਉਹ ਮੈਨੂੰ ਚਾਹੁੰਦੇ ਨੇ, ਮੈਂ ਵਾਅਦਾ ਕਰਕੇ ਆਈ ਹੋਈ ਹਾਂ। ਐ ਦੁਨੀਆ ਜਿਹੜੇ ਤੈਨੂੰ ਚਾਹੁੰ ਉਹਨਾਂ ਨੂੰ ਰਸਵਾ ਅਤੇ ਜ਼ਲੀਲ ਕਰੇ। ਇਹੋ ਸਬੱਬ ਹੈ ਅੱਜ ਤੱਕ ਮੈਂ ਕੁਆਰੀ ਫਿਰਦੀ। ਇੱਕ ਬੰਦਾ ਪਿਛਲੀ ਰਾਤ ਨੂੰ ਉੱਠ ਕੇ ਨਾ ਹਮੇਸ਼ਾ ਹਜ਼ਰਤ ਖਿਜ਼ਰ ਅਲੈਹ ਸਲਾਮ ਨੂੰ ਪੁਕਾਰੇ ਕਰੇ, ਯਾ ਖਿਜ਼ਰ ਅਲੈਹ ਸਲਾਮ, ਯਾ ਖਿਜ਼ਰ ਅਲੈਹ ਸਲਾਮ। ਇੱਕ ਦਿਨ ਖਿਜ਼ਰ ਅਲੈਹ ਸਲਾਮ ਹਾਜ਼ਰ ਹੋ ਗਏ। ਆਪਨੇ ਫਰਮਾਇਆ, ਹਾਂ ਵੀ ਕੀ ਗੱਲ ਹੈ? ਤੂੰ ਰੋਜ਼ ਮੈਨੂੰ ਪੁਕਾਰਨਾ ਹੈ? ਯਾ ਹਜ਼ਰਤ ਮੈਂ ਇਸ ਤੋਂ ਪੁਕਾਰਨਾ, ਮੈਂ ਗਰੀਬ ਆਦਮੀ, ਦੁਆ ਕਰਕੇ ਮੈਨੂੰ ਅਮੀਰ ਕਰ ਦਿਓ। ਖਿਜ਼ਰ ਅਲੈਹ ਸਲਾਮ ਨੇ ਪੁੱਛਿਆ, ਦੁਨੀਆ ਵਿੱਚੋਂ ਕਿਸੇ ਬੰਦੇ ਵੱਲ ਇਸ਼ਾਰਾ ਕਰ ਕਿ ਉਹਦੇ ਵਰਗਾ ਮੈਨੂੰ ਕਰ ਦਿਓ, ਮੈਂ ਦੁਆ ਕਰੇਗਾ ਤੂੰ ਉਹਦੇ ਵਰਗਾ ਹੋ ਜਾਵੇਂ।
ਆਂਦਾ ਜੀ ਮੈਨੂੰ ਫਿਰ ਕੁਛ ਮੋਹਲਤ ਦਿਓ, ਮੈਂ ਵੇਖ ਲਾਂ। ਇਹ ਰੱਜ ਤਾਂ ਹੁੰਦਾ ਹੀ ਨਹੀਂ, ਹਜ਼ਾਰ ਰੁਪਈਆ ਕਮਾਉਂਦਾ ਨਾ, ਆਂਦਾ ਦੋ ਹੁੰਦਾ ਨਾ, ਦੋ ਹੁੰਦਾ ਤਾਂ ਆਂਦਾ ਚਾਰ ਹੁੰਦਾ ਨਾ। ਇਹ ਖਾਨਾ ਕਬਰ ਦੀ ਮਿੱਟੀ ਪੁਰ ਕਰਨਾ, ਕਿਸੇ ਦਾ ਪੁਰ ਨਹੀਂ ਹੋਇਆ। ਚੱਲ ਹਜ਼ਾਰ ਛੱਡ, ਲੱਖ ਰੁਪਈਆ ਤੂੰ ਕਮਾਉਣਾ, ਫਿਰ ਕੀ ਖਾਵੇਂਗਾ? ਸੋਨਾ ਖਾਵੇਂਗਾ? ਜਾਂ ਕਦੇ ਕੋਈ ਸੁਣਿਆ ਸੋਨਾ ਖਾਂਦਾ? ਕਦੇ ਕੋਈ ਸੁਣਿਆ ਹੈ ਕਿਸੇ ਨੂੰ ਦੋ ਕਫਨ ਮਿਲੇ ਨੇ? ਇਹ 15 ਰਾਤ ਨੂੰ ਸਾਰਾ ਬਜਟ ਬਣਿਆ ਤੇਰੇ ਸਾਲ ਦਾ, ਜਿਹੜਾ ਤੂੰ ਖਾਣਾ, ਜਿਹੜਾ ਤੂੰ ਪਹਿਨਣਾ, ਜਿਹਦੀ ਸ਼ਾਦੀ ਹੋਣੀ, ਜਿਹਨੇ ਮਰਨਾ, ਜਿਹਨੇ ਆਉਣਾ ਹੈ। ਐਡੇ ਐਡੇ ਔਖੇ ਕੰਮ ਕਰਦੇ ਹੋ, ਬਾਹਰਲਿਆਂ ਮੁਲਕਾਂ ਵਿੱਚ ਜਾਂਦੇ ਹੋ, ਅਤੇ 15 ਦੀ ਰਾਤ ਨੂੰ ਮੁਸੱਲੇ 'ਤੇ ਬੈਠ ਕੇ ਅੱਲਾ ਤੂੰ ਮੰਗਿਆ ਤਾਂ ਸਭ ਕੁਛ ਮਿਲ ਜਾਵੇ। ਇਹ ਕੰਮ ਸਾਨੂੰ ਔਖਾ ਲੱਗਦਾ, ਕਿਸੇ ਦੀ ਮਜ਼ਦੂਰੀ ਕਰਨਾ, ਜਿੜਕਾਂ ਖਾਣਾ, ਉਹ ਪੈਸੇ ਤੇਰੇ ਥੱਲੇ ਰੱਖ ਲੈਂਦਾ, ਪਰੇਸ਼ਾਨੀਆਂ ਵਿੱਚ ਤੇਰੇ ਦਿਨ ਗੁਜ਼ਰਦੇ ਨੇ। ਅੱਲਾ ਦੀ ਜ਼ਾਤ ਫਰਮਾਉਂਦੇ ਨੇ, ਐ ਮੇਰਾ ਬੰਦਾ ਤੂੰ ਮੇਰੀ ਤਰਫ ਆ, ਤੂੰ ਉਹਨਾਂ ਕੋਲ ਜਾਣਾ ਜਿਹੜੇ ਮੇਰੇ ਮੰਗਤੇ ਨੇ। ਮੰਗਤਿਆਂ ਨੇ ਕੀ ਦੇਣਾ? ਉਹ ਬੰਦਾ ਲੱਭਣ ਲੱਗ ਪਿਆ, ਮੈਂ ਕੋਈ ਇਹੋ ਜਿਹਾ ਬੰਦਾ ਲੱਭਾਂ ਜਿਹਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਖਿਜ਼ਰ ਅਲੈਹ ਸਲਾਮ ਦੁਆ ਕਰਨੀ, ਮੈਂ ਉਂਝ ਦਾ ਹੋ ਜਾਣਾ। ਉਹ ਕਿਸੇ ਸ਼ਹਿਰ ਜਾਵੇ, ਉੱਥੇ ਪੁੱਛੇ ਸਭ ਤੋਂ ਅਮੀਰ ਕਿਹੜਾ, ਉਹ ਬੰਦੇ ਦੱਸਣ ਫਲਾਣਾ ਬੰਦਾ। ਉਹਦੇ ਕੋਲ ਜਾਵੇ, ਗੁਫ਼ਤਗੂ ਕਰੇ, ਬੜੋਂਦੀਆਂ ਪਰੇਸ਼ਾਨੀਆਂ ਸੁਣੇ, ਆਖੇ ਇਹ ਵੀ ਨਹੀਂ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਇਹੋ ਜਿਹਾ ਬੰਦਾ ਜਿਹਦੇ ਸੋਨੇ ਦੇ ਮਹੱਲਾਂ, ਚਾਂਦੀ ਦੀਆਂ ਦੀਵਾਰਾਂ, ਉਹਨੂੰ ਲੋਕ ਚੁੱਕ ਕੇ ਪਾਲਕੀ ਵਿੱਚ ਅਗਾਂ ਪਿੱਛਾਂ ਲਿਜਾਂਦੇ ਆ, ਆਉਂਦਾ ਲੈ ਹੁਣ ਤਾਂ ਮੇਰੀ ਕੰਮ ਖਤਮ ਹੋ ਗਿਆ। ਇਹੋ ਜਿਹਾ ਤਾਂ ਸਕੂਨ 'ਚ ਬੰਦਾ ਹੋਣਾ ਹੀ ਕੋਈ ਨਹੀਂ। ਉਹਦੇ ਕੋਲ ਬੈਠਾ, ਗੱਲਾਂ ਗੁੱਲਾਂ ਕਰਦਾ ਰਿਹਾ। ਉਸ ਬੰਦੇ ਪੁੱਛਿਆ, ਤੂੰ ਕਿਉਂ ਇੰਟਰਵਿਊ ਲੈਂਦਾ ਪਿਆ ਮੇਰੇ ਕੋਲ, ਤੇਰਾ ਮਕਸਦ ਕੀ? ਇਸ ਬੰਦੇ ਆਖਿਆ, ਜੀ ਮੈਂ ਗਰੀਬ ਆਦਮੀ ਹਾਂ, ਖਿਜ਼ਰ ਅਲੈਹ ਸਲਾਮ ਮੈਨੂੰ ਮਿਲੇ ਨੇ, ਉਹਨਾਂ ਨੂੰ ਮੈਂ ਅਰਜ਼ ਕੀਤੀ ਹੈ ਕਿ ਮੈਨੂੰ ਅਮੀਰ ਬੰਦਾ ਬਣਾ ਦਿਓ। ਉਹਨਾਂ ਪੁੱਛਿਆ ਮੇਰੇ ਕੋਲ, ਦੱਸ ਕਿੰਨੇ ਅਰਗਾ ਤੈਨੂੰ ਕਰੀ? ਤਾਂ ਮੈਂ ਮਹੀਨੇ ਦੀ ਮੋਹਲਤ ਲਈਏ, ਮੈਂ ਹੁਣ ਲੱਭਦਾ ਫਿਰਨਾ ਵੀ ਕਿਹੜਾ ਬੰਦਾ ਹੋਵੇ ਜਿਹਦੇ ਵਰਗਾ ਮੈਂ ਉਹਨੂੰ ਆਖਾਂ। ਤੈਨੂੰ ਵੇਖਿਆ ਤੇ ਮੈਂ ਮੁਤਮਿਨ ਹੋ ਗਿਆ, ਇੱਥੇ ਸਕੂਨ ਨਾ ਦੁਨੀਆ ਸੇ, ਨਾ ਦੌਲਤ ਸੇ, ਨਾ ਘਰ ਆਬਾਦ ਕਰਨੇ ਸੇ, ਸਕੂਨੇ ਕਲਬ ਹੋਤਾ ਹੈ ਖੁਦਾ ਕੋ ਯਾਦ ਕਰਨੇ। ਅਲਾ ਬੇ ਜ਼ਿਕਰ ਅੱਲਾਹ ਤਤਮਾਇਨੁਲ ਕੁਲੂਬ, ਇਹਦਾ ਮਾਨਾ ਕੀ? ਖਬਰਦਾਰ, ਮਤਾਂ ਸਕੂਨ ਲੱਭਿਆ ਇੱਧਰ ਉੱਧਰ, ਸਕੂਨ ਮੇਰੇ ਜ਼ਿਕਰ 'ਚ। ਨਵਾਜ਼ ਸ਼ਰੀਫ ਨੂੰ ਸਕੂਨ ਹੈ, ਜ਼ਰਦਾਰੀ ਨੂੰ ਸਕੂਨ ਹੈ, ਇਮਰਾਨ ਨੂੰ ਸਕੂਨ ਹੈ, ਸਾਰੀ ਰਾਤ ਦਿਨ ਰੋਂਦੇ ਹੀ ਫਿਰਦੇ ਸਕੂਨ। ਇੱਕ ਬੰਦਾ ਸਾਲਣ ਮਜ਼ੇਦਾਰ, ਉਹ ਅੱਖਾਂ 'ਚ ਬੇਵਕੂ ਪਾਉਣਾ ਸ਼ੁਰੂ ਕਰ ਦੇ, ਇੱਕ ਪਿਆਲੀ ਪਾਈ, ਦੂਈ ਪਾਈ, ਉਹ ਦੇਗਾਂ ਦੀਆਂ ਦੇਗਾਂ ਖਤਮ ਹੋ ਜਾਵਣਗੀਆਂ ਨਾ, ਅਤੇ ਅੱਖਾਂ ਨੂੰ ਸਕੂਨ ਨਹੀਂ ਆਵੇਗਾ। ਸਾਲਣ ਅੱਖਾਂ ਦੀ ਖੁਰਾਕ ਹੀ ਨਹੀਂ, ਦੁੱਧ ਪੱਤੀ ਕੰਨਾਂ ਦੀ ਖੁਰਾਕ ਹੀ ਨਹੀਂ। ਅਸੀਂ ਦੁੱਧ ਪੱਤੀ ਕੰਨਾਂ 'ਚ ਪਾਈ ਜਾਂਦੇ, ਸਾਲਣ ਅਸੀਂ ਅੱਖਾਂ 'ਚ ਪਾਉਂਦੇ ਪਏ ਹਾਂ। ਆਹਨੇ ਜੀ ਪਰੇਸ਼ਾਨੀ ਫਿਰ ਵੀ ਨਹੀਂ ਮੁੱਕਦੀ। ਇੱਕ ਫਕੀਰ ਬੜਾ ਮਿਜ਼ਾਈ ਹੈ ਜੀ, ਉਹ ਆਉਂਦਾ ਜੀ ਮੈਂ ਰੋ ਵੀ ਰੱਜ ਕੇ ਪੀਤੀ ਹੈ, ਸਵੇਰੇ ਲੱਸੀ ਵੀ ਮੈਂ ਪੀਤੀ ਹੈ,
ਦੋ ਪਲੇਟਾਂ ਮੈਂ ਚੌਲਾਂ ਦੀਆਂ ਵੀ ਖਾ ਗਿਆ, ਖਾਂਸੀ ਅਜੇ ਵੀ ਠੀਕ ਨਹੀਂ ਹੁੰਦੀ। ਦੱਸੋ ਇਹ ਖਾਂਸੀ ਨੂੰ ਠੀਕ ਕਰਨ ਵਾਲੀਆਂ ਚੀਜ਼ਾਂ ਨੇ? ਇਹ ਇਕਤਦਾਰ, ਇਹ ਸਕੂਨ ਵਾਲੀ ਖੁਰਾਕ ਨਹੀਂ। ਫਕੀਰਾਂ ਕੋਲ ਬਹਿ ਜਾ, ਸਕੂਨ ਆ ਜਾਵੇ। ਆਪਣੀਆਂ ਖਾਹਿਸ਼ਾਂ ਨੂੰ ਖਤਮ ਕਰ ਦਿਓ, ਸਕੂਨ ਆ ਜਾਵੇ। ਮਰਨ ਤੋਂ ਪਹਿਲਾਂ ਜਿਹੜੇ ਮਰ ਗਏ, ਬਾਹੂ ਤਾਂ ਮਤਲਬ ਨੂੰ ਪਾਇਆ। ਮਰਨ ਤੋਂ ਪਹਿਲਾਂ ਖੁਦਕਸ਼ੀ ਨਹੀਂ, ਆਪਣੀਆਂ ਖਾਹਿਸ਼ਾਂ ਮਿਟਾ ਦੇ। ਮੇਰੇ ਆਕਾ ਨੇ ਫਰਮਾਇਆ, ਕੁਛ ਲੋਕ ਦੁਨੀਆ ਦੇ ਉੱਤੇ ਚੱਲਦੇ ਫਿਰਦੇ ਵੀ ਮੁਰਦੇ ਨੇ, ਉਹ ਇਹ ਲੋਕ ਨੇ। ਰਲ ਵਸਦੇ ਲੋਕਾਂ ਨਾਲ ਹਨ, ਪਰ ਫਰਗੁਲ ਅਸਲੂ ਬਾਲ ਹਨ, ਹਰ ਆਨ ਮਸਤ ਖਿਆਲ ਹਨ। ਸ਼ਾਦੀਆਂ ਵੀ ਕਰਦੇ ਨੇ, ਕਾਰੋਬਾਰ ਵੀ ਕਰਦੇ ਨੇ। ਕਾਰੋਬਾਰ ਕਰਨਾ ਮਨਾ ਨਹੀਂ, ਲੇਕਿਨ ਇਸ ਨੂੰ ਰਾਜ਼ਕ ਸਮਝਣਾ ਮਨਾ। ਕਾਰੋਬਾਰ ਸੁੰਨਤ ਸਮਝ ਕੇ ਕਰ, ਇਹਨੂੰ ਰਾਜ਼ਕ ਸਮਝ ਕੇ ਕਰੇਗਾ ਤਾਂ ਸ਼ਿਰਕ ਹੋ ਜਾਵੇ, ਫਿਰ ਪਰੇਸ਼ਾਨ ਹੋ ਜਾਵੇ। ਇਹਦਾ ਇਹ ਮਤਲਬ ਹੈ ਜਿਵੇਂ ਥਣ ਛੱਡ ਕੇ ਕੋਈ ਬੰਦਾ ਗੋਡਾ ਪਕੜ ਲਵੇ, ਆਖੇ ਮੋਟਾ ਹੈ। ਕੋਈ ਥਣ ਛੱਡ ਕੇ ਪੂਛਲ ਪਕੜ ਲਵੇ, ਇਹ ਲੰਬਾ ਹੈ। ਉਹਨਾਂ 'ਚ ਦੁੱਧ ਆਵੇਗਾ? ਜਿੱਥੋਂ ਅੱਲਾ ਨੇ ਦੁੱਧ ਪਾਇਆ ਉੱਥੋਂ ਹੀ ਆਉਣਾ। ਇਹ ਖਿਆਲ ਛੱਡ ਦਿਓ, ਕਈ ਬੰਦੇ ਤੇਰੇ ਪਿੰਡੇ 'ਚ ਹੋਣਗੇ, ਤੂੰ ਵੇਖੇ ਹੋਵਣਗੇ। ਕੋਈ ਇੱਥੇ ਵੀ ਬੈਠਾ ਹੋਵੇਗਾ ਜਿਹਨੂੰ ਅਰਸਾ ਦਰਾਜ਼ ਹੋ ਗਿਆ, ਵਿਚਾਰੇ ਨੂੰ ਮਜ਼ਦੂਰੀ ਕਰਦੇ ਨੇ। ਇੱਕ ਦਿਨ ਵੀ ਉਸ ਨੀਅਤ ਵਿੱਚ ਖੋਟ ਨਹੀਂ ਰੱਖਿਆ, ਦਿਲ ਨਾਲ ਕਰਦਾ ਕਿ ਮੈਂ ਮਾਲਦਾਰ ਹੋ ਜਾਵਾਂ, ਮੇਰੇ ਬੱਚੇ ਅੱਛੀ ਜ਼ਿੰਦਗੀ ਗੁਜ਼ਾਰਨ। ਲੇਕਿਨ ਇਹ ਕਿਸੇ ਦੇ ਵੱਸ ਹੈ ਨਹੀਂ, ਇਹ ਤਾਂ ਰੋਜ਼ੀ ਅੱਲਾ ਦੇ ਹੱਥ ਵਿੱਚ। ਕਰਨ ਤਾਂ ਹੋਵੇ ਤਾਂ ਮਜ਼ਦੂਰ ਖੁਸ਼ਹਾਲ ਹੋ ਜਾਵਾਂ, ਇਲਮ ਤੇ ਰੋਜ਼ੀ ਹੋਵੇ ਤਾਂ ਇਲਮ ਵਾਲੇ ਖੁਸ਼ਹਾਲ ਹੋ ਜਾਵਾਂ, ਅਕਲ ਤੇ ਰੋਜ਼ੀ ਹੋਵੇ ਤਾਂ ਬੇਵਕੂਫ ਭੁੱਖੇ ਮਰ ਜਾਵਾਂ। ਜੇ ਤਾਕਤ ਤੇ ਰੋਜ਼ੀ ਹੋਵੇ ਤਾਂ ਕਮਜ਼ੋਰ ਭੁੱਖੇ ਮਰ। ਕਿਤਨਾ ਅਰਸਾ ਹੋ ਗਿਆ ਕੰਮ ਕਰਦੇ, ਕਿਤਨਾ ਅਰਸਾ ਹੋ ਗਿਆ ਬੇਈਮਾਨੀ ਕਰਦਿਆਂ ਨੂੰ ਸਾਨੂੰ, ਕਿਤਨਾ ਅਰਸਾ ਹੋ ਗਿਆ ਕਿਸੇ ਦਾ ਹੱਕ ਖਾਂਦਿਆਂ, ਕਿਤਨਾ ਸਕੂਨ ਆਇਆ। ਜਿਵੇਂ ਜਿਵੇਂ ਉਹ ਚੀਜ਼ਾਂ ਖਾਵੇਂ ਜਿਹੜੀਆਂ ਹਕੀਮ ਮਨਾ ਕੀਤੀਆਂ ਹੀ, ਫਿਰ ਸਕੂਨ ਆਉਂਦਾ। ਹਕੀਮ ਤੈਨੂੰ ਆਖਿਆ ਖੰਡ ਨਾ ਖਾਵੇਂ, ਤੂੰ ਲੁੱਕ ਕੇ ਖਾ ਲਵੇਂ। ਹਕੀਮ ਤੈਨੂੰ ਆਉਂਦਾ ਚੋਪੜੀ ਰੋਟੀ ਨਾ ਖਾਵੇਂ, ਤੂੰ ਆਖੇ ਮੈਨੂੰ ਹਕੀਮ ਕਿਹੜਾ ਵਹਿੰਦਾ ਪਿਆ। ਇਵੇਂ ਖੁਦਾ ਦੀ ਜ਼ਾਤ ਫਰਮਾਇਆ ਕਿਸੇ ਦਾ ਹੱਕ ਨਾ ਖਾਵੇਂ, ਸੂਦ ਨਾ ਖਾਵੇਂ, ਰਿਸ਼ਵਤ ਨਾ ਲਵੇਂ। ਅੱਲਾ ਤੋਂ ਵੱਡਾ ਹਕੀਮ ਕਿਹੜਾ ਹੈ? ਜਦੋਂ ਤੂੰ ਇਹ ਚੀਜ਼ਾਂ ਨਹੀਂ ਛੱਡੇਗਾ ਮੇਰਾ ਭਾਈ, ਦੌਲਤ ਤੈਨੂੰ ਸਕੂਨ ਨਹੀਂ ਦੇ ਦੇਵੇ। ਉਹ ਹਕੀਮ ਦੀ ਗੱਲ 'ਤੇ ਅਮਲ ਕਰ, ਜੇ ਹਕੀਮ ਦੀ ਗੱਲ 'ਤੇ ਅਮਲ ਨਹੀਂ ਕਰੇਗਾ। ਹਜ਼ਰਤ ਮੌਲਾਨਾ ਰੂਮ ਰਹਿਮਤੁੱਲਾ ਅਲੈਹ ਫਰਮਾਉਂਦੇ ਨੇ, ਇੱਕ ਬੰਦਾ ਗਿਆ ਹਕੀਮ ਕੋਲ, ਉਸ ਨੂੰ ਦਵਾਈ ਦਿੱਤੀ, ਉਸ ਨੂੰ ਆਖਿਆ ਵੀ ਖਿਚੜੀ ਖਾਣੀ, ਕੋਈ ਪੇਟ ਦਾ ਮਸਲਾ ਹੋਵੇਗਾ, ਖਿਚੜੀ ਖਾਣੀ। ਉਹ ਅਨਪੜ੍ਹ ਬੰਦਾ ਉਸ ਆਖਿਆ ਭੁੱਲ ਨਾ ਜਾਵੇ, ਉਸ ਪਕਾਉਣਾ ਸ਼ੁਰੂ ਕਰ ਦਿੱਤਾ, ਖਿਚੜੀ ਖਿਚੜੀ ਖਿਚੜੀ। ਉਹ ਕਰਦਿਆਂ ਕਰਦਿਆਂ ਉਹਦੇ ਜ਼ਬਾਨ 'ਤੇ ਆ ਗਿਆ ਖਾ ਚਿੜੀ ਖਾ ਚਿੜੀ ਖਾ ਚਿੜੀ। ਉਹ ਅੱਗੋਂ ਕੋਈ ਜ਼ਿੰਮੀਦਾਰ ਆ, ਬਾਜਰੇ 'ਤੇ ਜਵਾਰ 'ਤੇ ਬੈਠਾ ਚਿੜੀਆਂ ਨੂੰ ਉਡਾਉਂਦਾ ਪਿਆ, ਉਹ ਬੜਾ ਤੰਗ ਹੋਇਆ ਖੜਾ, ਇਹ ਕੋਲੋਂ ਦਾ ਜਾਵੇ ਖਾ ਚਿੜੀ ਖਾ ਚਿੜੀ। ਉਸ ਪੜ੍ਹ ਕੇ ਉਹਨੂੰ ਮਾਰਿਆ, ਉਸ ਆਖਿਆ ਤੂੰ ਮੈਂ ਸਵੇਰ ਦਾ ਉਡਾਉਂਦਾ ਪਿਆ, ਤੂੰ ਚਿੜੀਆਂ ਭੇਜਣਾ, ਤੂੰ ਜਿਹੜਾ ਚਿੜੀਆਂ ਨੂੰ ਆਉਣਾ ਖਾ ਚਿੜੀ ਖਾ ਚਿੜੀ। ਉਸ ਆਖਿਆ ਹੋਰ ਮੈਂ ਕੀ ਆਖਾਂ। ਉਸ ਆਖਿਆ ਤੂੰ ਇਹ ਪੜ੍ਹ, ਉੱਡ ਚਿੜੀ ਉੱਡ ਚਿੜੀ ਉੱਡ ਚਿੜੀ। ਇਹਨੇ ਹੁਣ ਇਹ ਸ਼ੁਰੂ ਕਰ ਦਿੱਤਾ, ਉੱਡ ਚਿੜੀ ਉੱਡ ਚਿੜੀ। ਅੱਗੋਂ ਬੱਚਿਆਂ ਫਾਈ ਲਾਈ ਹੋਈ ਹੈ ਚਿੜੀਆਂ ਨੂੰ, ਅਤੇ ਉਹ ਚਿੜੀ ਅੱਗੇ ਕੋਈ ਨਹੀਂ ਆਉਂਦੀ ਪੈਸੇ,
ਇਹ ਆਉਂਦਾ ਜਾਂਦਾ ਉੱਡ ਚਿੜੀ ਉਹਨਾਂ ਨੂੰ ਫੜ ਕੇ ਮਾਰਿਆ। ਉਹਨਾਂ ਨੂੰ ਆਉਂਦਾ ਮੈਂ ਕੀ ਆਖਾਂ, ਫਿਰ ਮੈਨੂੰ ਹਰੋ ਯਾਰਾ ਭੁੱਲ ਗਿਆ। ਉਹਨਾਂ ਆਖਰ ਯਾ ਅੱਲਾ ਇਹਨਾਂ ਨੂੰ ਫਸਾ। ਉਹ ਜਾਂਦਾ ਪਿਆ ਅੱਗੇ ਹੁੰਦੇ ਚੋਰ ਜਾ ਰਹੇ। ਇਸ ਵਿਚਾਰੇ ਨੂੰ ਤਾਂ ਪਤਾ ਨਹੀਂ ਵੀ ਉਹ ਚੋਰ ਨੇ। ਇਹ ਉਹਨਾਂ ਦੇ ਮਗਰ ਆਉਂਦਾ ਜਾਂਦਾ ਯਾ ਅੱਲਾ ਇਹਨਾਂ ਨੂੰ ਫਸਾ। ਉਹਨਾਂ ਨੇ ਉੱਥੇ ਉਹਨੂੰ ਮਾਰਿਆ। ਉਹ ਬੰਦਾ ਪੁੱਛਦਾ ਹੈ, ਇੱਕ ਬੰਦਾ ਉਹਨਾਂ ਦੇ ਵਿੱਚ ਕੋਈ ਸਿਆਣਾ ਹਾ, ਉਸ ਆਖਿਆ ਯਾਰ ਸਾਨੂੰ ਤਾਂ ਜਾਣਦਾ ਵੀ ਨਹੀਂ, ਸਾਡੇ ਨਾਲ ਇਹਦੀ ਦੁਸ਼ਮਣੀ ਵੀ ਕੋਈ ਨਹੀਂ। ਉਸ ਬੰਦੇ ਪੁੱਛਿਆ ਤੂੰ ਬਈ ਇਹ ਕਿਉਂ ਆਉਂਦਾ ਉਹਨਾਂ? ਉਸ ਆਖਿਆ ਭਾਈ ਜਾਨ ਗੱਲ ਅਸਲ ਇਹ ਹੈ, ਮੈਂ ਇੱਕ ਹਕੀਮ ਕੋਲ ਗਿਆ, ਉਹਦੇ ਕੋਲ ਦਵਾਈ ਲਈ ਆਈ ਅਤੇ ਉਸ ਮੈਨੂੰ ਦੱਸਿਆ ਇੱਕ ਖੁਰਾਕ, ਉਹ ਮੈਨੂੰ ਭੁੱਲ ਗਈ। ਹੁਣ ਜਿੱਥੇ ਜਾਂਦਾ ਨਾਲੇ ਮਾਰ ਖਾਂਦਾ ਨਾਲੇ ਉਹ ਕੋਈ ਸਬਕ ਨਵਾਂ ਹੀ ਦੱਸ ਛੱਡਦਾ। ਉਸ ਆਖਿਆ ਅਸਲ ਗੱਲ ਇਹ ਹੈ, ਉੱਥੇ ਹੀ ਚਲਾ ਜਾ, ਉਸੇ ਹਕੀਮ ਕੋਲ ਚਲਾ ਜਾ। ਮੁਸਲਮਾਨੋ, ਅਸੀਂ ਹਕੀਮ ਕੋਲੋਂ ਦੂਰ ਹੋ ਗਏ, ਨਾਲੇ ਪਰੇਸ਼ਾਨੀਆਂ ਦੀ ਮਾਰ ਖਾਂਦੇ, ਨਾਲੇ ਕੋਈ ਨਾ ਕੋਈ ਨਵਾਂ ਪਰੇਸ਼ਾਨੀ ਆ ਜਾਂਦੀ। ਉਹ ਕਿਤਾਬ ਤਾਂ ਸਾਡੇ ਘਰ ਵਿੱਚ ਹੋਵੇਗੀ, ਅੱਲਾ ਵੀ ਮੌਜੂਦ ਹੈ, ਕਿਸੇ ਆਲਮ ਕੋਲੋਂ ਪੜ੍ਹ ਲਾ, ਆਪ ਪੜ੍ਹ ਲਾ, ਉਹ ਕਿਹੜੀ ਖੁਰਾਕ ਹੈ? ਅੱਲਾ ਦੀ ਜ਼ਾਤ ਫਰਮਾਇਆ ਰੋਜ਼ੀ ਮੈਂ ਦਿੰਦਾ, ਇੰਨਾ ਰੱਬਾ ਕਾ ਯਬਸੋ ਤੋ ਰਿਜ਼ਕ, ਇਹ ਹਕੀਮ ਦੱਸਦਾ ਪਿਆ, ਇੰਨਾ ਰੱਬਾ ਕਾ ਯਬਸੋ ਤੋ ਰਿਜ਼ਕ ਲੈ ਮੈਂ ਇਸ਼ਾ ਵਾ ਯਕਦ, ਉਹ ਰਿਜ਼ਕ ਮੇਰੇ ਕੋਲ ਹੈ, ਜਿਤਨਾ ਮੈਂ ਚਾਹਨਾ ਉਤਨਾ ਹੀ ਦਿੰਦਾ। ਗੰਨੇ ਵਿੱਚ ਮਿੱਠਾ ਕੌਣ ਪਾਉਂਦਾ? ਹਰ ਫਰੂਟ ਦਾ ਜ਼ਾਇਕਾ ਵੱਖਰਾ ਵੱਖਰਾ ਹੈ। ਜੇ ਅਨਪੜ੍ਹ ਖਾਵੇ, ਅਨਪੜ੍ਹ ਗੰਨਾ ਚੂਪੇ ਮਿੱਠਾ ਹੋਵੇ, ਆਲਮ ਵੀ ਚੂਪੇਗਾ ਤਾਂ ਮਿੱਠਾ ਹੀ ਹੋਵੇ, ਜੇ ਕਾਫਰ ਵੀ ਚੂਪੇਗਾ ਨਾ ਤਾਂ ਫਿਰ ਵੀ ਮਿੱਠਾ ਹੋਵੇ। ਕਿਉਂ? ਰੋਜ਼ੀ ਦਾ ਜ਼ਿੰਮਾ ਅੱਲਾ ਲਿਆ ਹੈ, ਬਖਸ਼ਿਸ਼ ਦਾ ਜ਼ਿੰਮਾ ਅੱਲਾ ਨਹੀਂ ਲਿਆ। ਇੰਨਾ ਲਬਰਾਰਾ ਲਾਫੀ ਨਹੀਂ, ਬੇਸ਼ੱਕ ਜੇ ਚੰਗੇ ਕੰਮ ਕਰੋਗੇ ਫਿਰ ਜੰਨਤ 'ਚ ਲਿਜਾਵਾਂਗਾ। ਵਾ ਇੰਨਾ ਫੁਜਾਰਾ ਲਾਫੀ ਜਹੀਮ, ਬੇਸ਼ੱਕ ਜਿਹੜੇ ਫਾਸਕ ਅਤੇ ਫਾਜਰ ਹੋਵਣਗੇ, ਗੁਨਾਹਗਾਰ ਲੋਕ ਹੋਵਣਗੇ, ਉਹਨਾਂ ਨੂੰ ਮੈਂ ਜਹੰਨਮ 'ਚ ਲੈ ਜਾਵਾਂਗਾ। ਜਹੰਨਮ ਦੇ ਵਿੱਚ ਲੋਕ ਇਨਸਾਨੀ ਸ਼ਕਲ 'ਚ ਨਹੀਂ ਜਾਵਣਗੇ, ਇਹ ਸ਼ਕਲ ਤਾਂ ਮੇਰੇ ਆਕਾ ਦੀ ਅੱਲਾ ਪਸੰਦ ਨਹੀਂ ਕਰਦਾ, ਇਹ ਵੱਖਰੀ ਗੱਲ ਹੈ। ਕਈਆਂ ਮੇਰੇ ਆਕਾ ਦੀ ਸ਼ਕਲ ਨੂੰ ਪਸੰਦ ਨਹੀਂ ਕੀਤਾ, ਉਹਨਾਂ ਦਾੜੀਆਂ ਮਨਾ ਛੱਡੀਆਂ, ਭਲਾ ਨੱਕ ਵੀ ਲਾ ਕੇ ਵੇਖੋਗੇ ਸੋਹਣੇ ਲੱਗੋਗੇ, ਕੰਨ ਲਾ ਕੇ ਵੇਖੋਗੇ ਸੋਹਣੇ ਲੱਗੋਗੇ। ਇਹ ਮੈਂ ਪਿਆਰ ਨਾਲ ਗੱਲ ਪਿਆ ਕਰਨਾ, ਮੁਹੱਬਤ ਨਾਲ ਗੱਲ ਪਿਆ ਕਰਨਾ। ਅਸੀਂ ਮੁਸਲਮਾਨ ਹੈ, ਸਾਨੂੰ ਇਹ ਸੋਚਣਾ ਚਾਹੀਦਾ। ਦਾੜੀ ਰੱਖਣ 'ਤੇ ਕਿਤਨਾ ਖਰਚਾ ਆਉਂਦਾ ਹੈ? ਇੱਕ ਪੈਸਾ ਵੀ ਨਹੀਂ ਆਉਂਦਾ। ਮੁਨਾਵਣ 'ਤੇ ਬਲੇਡ ਦਾ ਪੈਸਾ ਆਉਂਦਾ ਹੀ ਹੈ, ਕਿਵੇਂ ਮਨਾਉਣਾ? ਕੁਝ ਨਾ ਕੁਝ ਤਾਂ ਖਰਚਾ ਆਉਂਦਾ। ਹੁਣ ਸਿਗਰਟਾਂ 'ਤੇ ਟੈਕਸ ਹੋਰ ਲੱਗ ਗਿਆ, ਕਿਸੇ ਛੱਡਣੀਆਂ? ਕਿੱਡਾ ਔਖਾ ਹੋ ਕੇ ਪੈਸਾ ਕਮਾਉਣਾ, ਬੱਚਿਆਂ ਨੂੰ ਦੁੱਧ ਪੀਵਾ, ਆਪ ਦੁੱਧ ਪੀ, ਬਦਾਮ ਪੀ। ਉਹ ਜਦੋਂ ਸ਼ੈਤਾਨ ਦੇ ਕਾਬੂ ਤੂੰ ਆ ਗਿਆ, ਤੇਰਾ ਉਹ ਦੁਸ਼ਮਣ, ਤੈਨੂੰ ਉਹ ਚੰਗੇ ਪਾਸੇ ਤਾਂ ਨਹੀਂ ਲੈ ਜਾਵੇ। ਅਸ਼ੈਤਾਨ ਜਾਸਿਮਨ ਅਲਾ ਕਲਬੇ ਬਨੀ ਆਦਮ ਫਾਇਜ਼ਾ ਜ਼ਕਰ ਅੱਲਾ ਤਾਲਾ ਖਨਸਾ ਫਾਇਜ਼ਾ ਗਫਲਾ ਵਸਵਸਾ। ਹਰ ਬੰਦੇ ਹਰ ਔਰਤ ਦੇ ਦਿਲ 'ਤੇ ਸ਼ੈਤਾਨ ਚੰਬੜ ਕੇ ਬੈਠਾ ਹੈ, ਹਰ ਵਕਤ ਪੁੱਠੀਆਂ ਮੱਤਾਂ ਦਿੰਦਾ ਹੈ। ਜਦੋਂ ਬੰਦਾ ਅੱਲਾ ਦਾ ਜ਼ਿਕਰ ਕਰਦਾ ਹੈ ਇਹ ਦੂਰ ਹੋ ਜਾਂਦਾ ਹੈ, ਜਦੋਂ ਫਿਰ ਗਾਫਲ ਹੁੰਦਾ ਹੈ ਉਹ ਫਿਰ ਕਬਜ਼ਾ ਕਰ ਲੈਂਦਾ। ਜਾਂ ਜ਼ਿਕਰ ਨਾਲ ਦੂਰ ਹੁੰਦਾ,
یا میرے آقا نے فرمایا کسے اللہ دے ولی دی صحبت ہے جدوں جاندہ بندہ ادوں شیطان نال نہیں جاندہ لیکن نفس نال ہی جاندہ ہے شیطان نال وڈا ظالم نفس سے بندے دا جدوں شیطان نہیں سی بنے نفس نو گمراہ کہاں کیتا نفس نے کیتا نفس بادشاہ ہے شیطان وزیر ہے وہ انہوں مشورے دیندہ ہے کان تو پکڑ کے کام ساڑے کڑوے کروں گا ہے من مولانا روم رحمت اللہ علیہ فرمان دے رہے مردہ دل را نفس اخوص یا خویس گرچ خانت بر زبانس نس و حدیث جدوں کسے دا دل مردہ ہو جاندہ ہے ان دا نفس پاک نہیں ہندہ بامیں چوی گھنٹے ان دی زبان تے قرآن حدیث روے پھر شیطان پیشاں کھورندہ ہے وہ دنیا نو آخدہ ہے دنیا بھی نہیں ہوں گی دنیا نو آخدہ ہے اے دنیا فلاں فلاں بندہ اس وقت میرے کو محفوظ بیٹھے ہیں یہ ننو تر لیا وہ آن دی وہ تھے میں بھی نہیں جا سکتے یہ تھو اٹھ لمن دے پھر میں اپنے قبضے کر کے تیرے حوالے کر دوں اللہ والیاں دی مجلس وچ نہ شیطان آؤں ہے نہ دنیا آؤں ایک بندہ اپنے مرید کو پیر کو گیا پیر دی صحبت چ بیٹھا رہے سکون آوے مزہ آوے پھر باہر اندر جانا پیشاب پیشاب کرن انسان ایک بندے دی شکل چان کے نا انہوں اکھنا یار تینو کتنے دے ہو گئے اتھے بیٹھے نا تیرا کھاڑا بھی کھاڑا نالا ہے تیرے ڈنگران دے پٹھے بھی تو انہوں نے اتھے تو باہر رہے ہیں جیسے پیر دی صحبت جاوے نا اتھے وہ بندہ کو نہ ہو انہیں پیر نہ گل کی تھی پیر فضل علی قریشی رحمۃ اللہ گل کی تھی آپ نے فرمایا جیسے ہن تینو آخ ہے نا ان آخ یار تو بڑا میرا ہمدرد ہے اتنا سفر کر کے تو آیا میرے دسن تو جی اتنے میرے ڈنگر پٹھے پا چڈے ہیں مینوں پتا لگتا تو واقعی ہمدرد ہے یا میرا کھال کھال چڑھ دے پھر وہ ملیا گفتگو گفتگو اللہ بود گرچہ از حلقوں میں اللہ بود عبداللہ بود اللہ والوں کا بولنا اللہ ہی کا بولنا ہوتا ہے اگرچہ ایک انسان کے حلق سے نکلے انہیں انجی آکھیا پھر باہر جاوے کرے تو بندہ نہ ملے کرے پھر پیر قریشی رحمت اللہ علیہ فرما دے نے وہ بندہ ملے آئی آخر جی ملے آتے میں آئے گالا کھی آئی وہ تو پیچھے بھی ملے آئے آخر موڑ نہیں ملے آئے آپ نے فرمایا شیطان شیطان بندے دا دشمن انہوں کدے مات چنگی نہیں دیندہ دنیا بچو رجنا کسے نہیں جی میں غلطی دیاں تو کہ تیں پڑھے آئے تو دس دے دنیا دار شکاری کتا ہے میں نہیں پیان دے امام غزالی فرما دے پہنے جی تینو شک ہوئے تو میں وکھا سکنا شکاری کتا کیوں دسیا شکاری کتا دوڑ دا بہت ہے دنیا دار دوڑ دا بہت ہے شکاری کتا جدوں شکار پکڑ لیندا ہے اوندے نصیباں چ ہوندا ہے وہ پکڑ کے وارثاں نوں دے چھڑدا ہے آپ خالی ہاتھ ہوندا ہے دنیا دار ایویں ہی ہوے گا کپڑے تیرے وہ اتار لبن گے جنہ واسطے تو محنت کرنا ہے جنہ واسطے نمازاں چھڈی بیٹھا ہے انہاں تیرے کپڑے اتارنے انہاں تیرا گھٹ کے منہ بننا غسل کسے اور دینا
ਇਹਨਾਂ ਉੱਤੇ ਮਿੱਟੀ ਪਾਉਣੀ। ਬਾਂਦਰ ਦੀ ਮਿਸਾਲ ਵੀ ਲਿਖੀ ਹੋਈ, ਜਿਹੜੇ ਜੰਗਲ ਵਿੱਚ ਬਾਂਦਰ ਹੁੰਦੇ ਨੇ, ਸ਼ਿਕਾਰੀ ਉੱਥੇ ਪਕੜਨ ਜਾਂਦੇ ਨੇ, ਉਹ ਬਾਂਦਰਾਂ ਦੇ ਮਗਰ ਦੌੜ ਕੇ ਨਹੀਂ ਪਕੜਦੇ। ਉਹਨਾਂ ਕੋਲ ਇੱਕ ਬਰਤਨ ਹੁੰਦਾ ਹੈ ਸੁਰਾਈ ਨੁਮਾ, ਉੱਤੋਂ ਦਾ ਗਲਾ ਸੌੜਾ ਹੁੰਦਾ, ਥੱਲਿਓਂ ਚੌੜਾ ਹੁੰਦਾ। ਉਹ ਇਰਦ ਗਿਰਦ ਕੁਛ ਛੋਲੇ ਛੱਡ ਛੱਡਦੇ ਨੇ ਉਸ ਬਰਤਨ ਦੇ, ਬਾਕੀ ਦੇ ਉਸ ਬਰਤਨ ਦੇ ਵਿੱਚ ਪਾਉਂਦੇ ਨੇ, ਆਪ ਲੁੱਕ ਕੇ ਬੈਠ ਰਹਿੰਦੇ ਨੇ। ਜਿਸ ਉਹ ਬਾਂਦਰ ਆਉਂਦਾ ਹੈ, ਉਹ ਬਾਹਰ ਦੇ ਦਾਣੇ ਚੁਗਦਾ ਚੁਗਦਾ, ਜਦੋਂ ਉਹਦੀ ਨਜ਼ਰ ਪਾਉਂਦੀ ਇਹਨੂੰ ਵਿੱਚ ਜ਼ਿਆਦਾ ਤੇ, ਫਿਰ ਉਹ ਥੋੜ੍ਹੇ ਛੱਡ ਦਿੰਦਾ, ਫਿਰ ਉਹ ਉਹਨਾਂ ਨੂੰ ਜਾ ਕੇ ਮੁੱਠੀ ਭਰ ਲੈਂਦਾ। ਮੁੱਠੀ ਭਰਦਾ ਹੈ ਅਤੇ ਹੁਣ ਬਾਹਰ ਖਿੱਚਦਾ ਹੈ, ਮੁੱਠੀ ਖੋਲ੍ਹੇ ਤਾਂ ਹੱਥ ਬਾਹਰ ਆਵੇ, ਮੁੱਠੀ ਖੋਲ੍ਹਦਾ ਨਹੀਂ, ਫਿਰ ਉਹ ਚੀਖਦਾ। ਫਿਰ ਸ਼ਿਕਾਰੀਆਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਇਹ ਕਾਬੂ ਆ ਗਿਆ, ਉਹ ਆਣ ਕੇ ਗਲ 'ਚ ਰੱਸਾ ਪਾ ਲੈਂਦੇ ਨੇ, ਇਹਦੇ ਹੱਥ ਦੇ ਉੱਤੇ ਸੋਟੀ ਮਾਰ ਦਿੰਦੇ, ਹੁਣ ਖੋਲ੍ਹਦੇ। ਐ ਇਨਸਾਨ, ਤੂੰ ਵੀ ਬਾਂਦਰ ਦੀ ਤਰ੍ਹਾਂ ਸੁਰਾਈ ਵਿੱਚ ਹੱਥ ਫਸਾਈ ਬੈਠਾ, ਹੱਥ ਤੇਰਾ ਨਿਕਲਦਾ ਨਹੀਂ ਪਿਆ, ਮਲਕਲ ਮੌਤ ਕਰੀਬ ਹੀ ਛੁਪਿਆ ਬੈਠਾ, ਅਚਾਨਕ ਆ ਜਾਵੇਗਾ, ਤੈਨੂੰ ਆਖੇਗਾ ਹੁਣ ਹੱਥ ਛੱਡ, ਫਿਰ ਤੇਰਾ ਦਿਲ ਨਹੀਂ ਵੀ ਹੋਵੇਗਾ, ਤੇਰੀ ਜੇਬ ਵਿੱਚ ਪੈਸੇ ਹੋਣਗੇ, ਅੱਬਾ ਆ ਖੁਦਾ ਵਾਸਤੇ ਦੇ ਲਾ, ਤੈਨੂੰ ਪਤਾ ਹੀ ਕੋਈ ਨਹੀਂ। ਬਾਂਦਰ ਇੰਝੀ ਕਮਾਈ ਕਰਦਾ ਨਾ, ਡਾਂਗਾ ਮਾਰਦਾ ਮਦਾਰੀ, ਸੋਟੇ ਮਾਰਦਾ ਮਦਾਰੀ, ਕਦੀ ਕਿਸੇ ਬੂਹੇ 'ਤੇ, ਕਦੀ ਕਿਸੇ ਬੂਹੇ 'ਤੇ, ਕਦੇ ਕਿਸੇ ਪਿੰਡ, ਕਦੇ ਕਿਸੇ ਪਿੰਡ। ਸਾਡੀ ਹਾਲਤ ਕੀ ਹੈ? ਅਸੀਂ ਵੀ ਇੰਝ ਹੀ ਹਾਂ ਨਾ, ਹੁਣ ਸਾਨੂੰ ਦੱਸਦਾ ਕੋਈ ਨਹੀਂ, ਸਾਨੂੰ ਪਤਾ ਨਹੀਂ ਲੱਗਦਾ। ਹਰ ਬੰਦਾ ਆਪਣੇ ਆਪ ਨੂੰ ਸ਼ੈਤਾਨ ਤਰ੍ਹਾਂ ਆਖਦਾ, ਆ ਨਾ ਖੈਰੋ ਮਿਨ ਹੋ, ਮੈਂ ਤਾਂ ਇਹਨਾਂ ਨਾਲੋਂ ਹਾਂ ਹੀ ਚੰਗਾ। ਲੇਕਿਨ ਚੰਗੀ ਜ਼ਾਤ ਅੱਲਾਹ ਤਾਲਾ ਦੀ, ਜਿਵੇਂ ਸ਼ੀਸ਼ਾ ਵੇਖਣਾ ਹੈ, ਆਪਣੇ ਚਿਹਰੇ 'ਤੇ ਗਰਦ ਸਾਫ ਕਰਨਾ, ਕੱਪੜੇ ਵੇਖਣਾ, ਉਹਨਾਂ ਨੂੰ ਸੈੱਟ ਕਰਨਾ, ਕਦੇ ਕਦੇ ਆਪਣੇ ਦਿਲ ਨੂੰ ਵੀ ਵੇਖ ਲਿਆ ਕਰ, ਉਹ ਤਾਂ ਗੰਦਾ ਹੋਇਆ ਪਿਆ। ਆ ਪਰੇਸ਼ਾਨੀਆਂ ਦੀ ਬੋ ਕਿੱਥੋਂ ਆਉਂਦੀ? ਕੱਪੜਾ ਗੰਦਾ ਹੋਵੇ ਨਾ, ਇਹਦੀ ਬੋ ਲੋਕਾਂ ਨੂੰ ਵੀ ਆਉਂਦੀ, ਆਪ ਨੂੰ ਵੀ ਆਉਂਦੀ। ਅਤੇ ਜੇ ਦਿਲ ਗੰਦਾ ਹੋਵੇ, ਲੋਕਾਂ ਨੂੰ ਨਹੀਂ ਪਰੇਸ਼ਾਨੀ ਦੀ ਬੋ ਆਉਂਦੀ। ਜਿਹਦਾ ਦਿਲ ਗੰਦਾ ਹੁੰਦਾ ਉਹ ਹਰ ਵਕਤ ਪਰੇਸ਼ਾਨ ਰਹਿੰਦਾ। ਕਈ ਬੰਦੇ ਮੈਨੂੰ ਆਣ ਕੇ ਆਉਂਦੇ ਨੇ, ਜੀ ਕਾਰੋਬਾਰ ਵੀ ਵੱਡਾ ਹੈ, ਅੱਲਾਹ ਦਾ ਫਜ਼ਲ ਹੈ, ਪੁੱਤਰ ਵੀ ਇਤਨੇ ਕਮਾਉਂਦੇ ਨੇ, ਪਰੇਸ਼ਾਨੀ ਨਹੀਂ ਮੁੱਕਦੀ। ਪਰੇਸ਼ਾਨੀ ਕਾਰੋਬਾਰ ਨਾ ਮੁੱਕਦੀ, ਪਰੇਸ਼ਾਨੀ ਪੈਸੇ ਨਾ ਮੁੱਕਦੀ। ਸੌਖਾ ਜਿਹਾ ਕੰਮ ਦਾਤਾ ਸਾਹਿਬ ਨੇ ਫਰਮਾਇਆ, ਜਾ ਜੰਗਲ 'ਚ ਬਹਿ ਜਾ, ਆ ਜ਼ਿਕਰ ਕਰਦਾ ਰਹੋ ਦਿਲ ਵਿੱਚ, ਅੱਲਾਹ ਅੱਲਾਹ ਅੱਲਾਹ। ਇਹ ਵਜ਼ੀਫਾ ਰੋਜ਼ੀ ਨੂੰ ਖਿੱਚਦਾ ਜਿਵੇਂ ਮਕਨਾਤੀਸ ਲੋਹੇ ਨੂੰ ਖਿੱਚਦਾ। ਆ ਫਰਮਾਉਂਦੇ ਨੇ ਜਾ ਜੰਗਲ 'ਚ ਬਹਿ ਜਾ, ਉੱਥੇ ਕਰਦਾ ਰਹੋ, ਦੁਨੀਆ ਕਮਾ ਕਮਾ ਕੇ ਉੱਥੇ ਲਿਆਵੇ। ਇੱਕ ਬਾਦਸ਼ਾਹ ਦਾ ਧੋਬੀ ਆ, ਉਹਦਾ ਪਿਓ ਮਰ ਗਿਆ, ਸ਼ਾਹੀ ਧੋਬੀ ਆ, ਉਹਦੀ ਮਾਂ ਬੇਵਾ ਹੋ ਗਈ, ਬਾਦਸ਼ਾਹ ਦੇ ਉਹ ਕੱਪੜੇ ਧੋਂਦੀ ਆ। ਇੱਕ ਦਿਨ ਬਾਦਸ਼ਾਹ ਦੇ ਕੱਪੜੇ ਭੇਜਣੇ ਆਸੋਸ, ਇਹ ਮਾਈ ਬਿਮਾਰ ਹੋ ਗਈ, ਇਹ ਰੋਂਦੀ ਪਈ ਕਿ ਵੱਡੇ ਬੰਦੇ ਨੂੰ ਕੀ ਖਿਆਲ ਆਵੇਗਾ ਕਿ ਬਿਮਾਰ ਹੈ ਜਾਂ ਮਜਬੂਰ ਹੈ, ਉਹ ਤਾਂ ਮੈਨੂੰ ਮਾਰਨਗੇ, ਮੇਰੀ ਬੇਇੱਜ਼ਤੀ ਕਰਨਗੇ, ਇਹ ਵੱਡੇ ਬੰਦੇ ਬੰਦੇ ਨਹੀਂ ਰਹਿ ਜਾਂਦੇ, ਇਹ ਅੰਦਰੋਂ ਬਦਲ ਜਾਂਦੇ ਨੇ, ਕੋਈ ਅੰਦਰੋਂ ਕੁੱਤਾ ਬਣ ਗਿਆ,
ਕੋਈ ਸੂਰ ਬਣ ਗਿਆ, ਕੋਈ ਦਰਿੰਦਾ ਬਣ ਗਿਆ, ਉਹ ਮਾਈ ਰੋਂਦੀ ਪਈ ਹੈ। ਉਹ ਛੋਟਾ ਬੱਚਾ ਬਾਲਗ ਨਹੀਂ ਆ, ਅਜੇ ਉਹਨੂੰ ਦਾੜੀ ਦੀ ਨਹੀਂ ਲੱਥੀ ਹੈ। ਉਸ ਆਖਿਆ, ਅੰਮੀ ਕਿਉਂ ਰੋਂਦੀ ਪਈ? ਉਸ ਆਖਿਆ, ਪੁੱਤਰ ਜੇ ਅੱਜ ਤੇਰੀ ਕੋਈ ਭੈਣ ਹੁੰਦੀ, ਕੋਈ ਮੇਰੀ ਨੂੰਹ ਹੁੰਦੀ, ਬਾਦਸ਼ਾਹ ਦੇ ਕੱਪੜੇ ਗਲਣੇ ਆ, ਉਹ ਮੈਨੂੰ ਬੜਾ ਡਰ ਪਿਆ ਹੁੰਦਾ। ਉਹ ਬੱਚਾ ਆਉਂਦਾ, ਅੰਮੀ ਮੈਂ ਲੈ ਜਾਂਦਾ। ਉਸ ਆਖਿਆ, ਪੁੱਤਰ ਉਹਨਾਂ ਦਾ ਪਰਦਾ ਹੈ ਬਾਦਸ਼ਾਹ ਨੇ। ਇਹਦਾ ਕਹਿ, ਅੰਮੀ ਮੈਂ ਲੜਕੀਆਂ ਵਾਲੇ ਕੱਪੜੇ ਪਾ ਲੈਂਦਾ, ਦੇ ਆਉਂਦਾ, ਤੂੰ ਪਰੇਸ਼ਾਨ ਨਾ ਹੋ। ਉਸ ਲੜਕੀਆਂ ਵਾਲੇ ਕੱਪੜੇ ਪਾਏ, ਉਹ ਬਾਦਸ਼ਾਹ ਦੇ ਘਰ ਚਲਾ ਗਿਆ। ਉੱਥੇ ਉਸ ਬਾਦਸ਼ਾਹ ਦੀ ਲੜਕੀ ਵੇਖੀ, ਇਹ ਉਹਦੇ ਉੱਤੇ ਆਸ਼ਕ ਹੋ ਗਏ। ਜ਼ਾਕਰ ਬੰਦੇ ਇਹ ਮੇਰੇ ਆਕਾ ਨੇ ਫਰਮਾਇਆ ਕਿ ਦੁਨੀਆਂ ਇਹ ਅੱਖਾਂ ਜਿਹੜੀਆਂ ਨੇ ਸ਼ੈਤਾਨ ਦੇ ਦਰਵਾਜ਼ਿਆਂ ਵਿੱਚੋਂ ਦਰਵਾਜ਼ੇ ਨੇ। ਖਾਸ ਕਰਕੇ ਜ਼ਾਕਰ ਬੰਦੇ, ਇਹਨਾਂ ਦਾ ਦਿਲ ਸਾਫ ਹੁੰਦਾ ਹੈ। ਜਿਹੜੀ ਸ਼ਕਲ ਮੁੜੇ ਅੰਦਰ ਆ ਜਾਵੇ ਉਹ ਟਿਕ ਜਾਂਦੀ। ਹਾਂ, ਉਸ ਵਕਤ ਵੇਖਿਆ ਕਰ ਬਿਸ਼ੱਕ, ਜਦੋਂ ਤੇਰੀ ਇਹ ਹਾਲਤ ਹੋ ਜਾਵੇ, ਰੰਨਾਂ ਵੇਖਣੀਆਂ ਮਨਾਂ ਨੇ ਅੰਨਿਆਂ ਨੇ, ਰੱਬ ਅੱਖੀਆਂ ਦਿੱਤੀਆਂ ਵੇਖਣੇ ਨੇ, ਜਦੋਂ ਤੇਰੀ ਨਜ਼ਰ ਐਨਕ ਵਿੱਚ ਠਹਿਰੇ ਨਾ। ਹੁਣ ਐਨਕ ਲਾਈ ਹੋਵੇ ਕਿਸੇ, ਨਜ਼ਰ ਵਈ ਤਾਂ ਨਹੀਂ ਠਹਿਰਦੀ, ਅਗਾਂਹ ਨਿਕਲ ਜਾਂਦੀ। ਜਦੋਂ ਤੇਰੀ ਨਜ਼ਰ ਇਹ ਹੋ ਜਾਵੇ, ਕੋਈ ਚੀਜ਼ ਅੱਛੀ ਵੇਖੇ ਤੇ ਤੇਰਾ ਖਿਆਲ ਉਸ ਕਾਰੀਗਰ ਲੈ ਚਲਾ ਜਾਵੇ ਜਿਸ ਨੇ ਉਹਨੂੰ ਬਣਾਇਆ ਹੈ। ਉਹ ਆਸ਼ਕ ਹੋ ਗਿਆ, ਘਰ ਆਣ ਕੇ ਮੰਜੀ 'ਤੇ ਪੈ ਗਿਆ। ਹੁਣ ਇਹ ਗੱਲ ਮਾਂ ਨੂੰ ਵੀ ਨਹੀਂ ਦੱਸ ਸਕਦਾ, ਪਰੇਸ਼ਾਨ ਹੋ ਗਿਆ। ਮਾਂ ਨੂੰ ਆਪਣੀ ਬਿਮਾਰੀ ਭੁੱਲ ਗਈ, ਉਹ ਆਪਣੇ ਬੱਚੇ ਦੀ ਬਿਮਾਰੀ 'ਤੇ ਹੋ ਗਈ। ਉਸ ਬੜੇ ਸ਼ਾਹੀ ਤਬੀਬ ਆਏ, ਉਹਨਾਂ ਨੂੰ ਮਰਦ ਦਾ ਪਤਾ ਹੀ ਕੋਣਾ ਲੱਗ। ਮੋੜੋ ਬੂ ਅਲੀ ਸੀਨਾ ਰਹਿਮਤੁੱਲਾ ਅਲੈਹ ਦੀ ਖਿਦਮਤ 'ਚ ਲੈ ਗਏ, ਬੜੇ ਬਾਦਸ਼ਾਹ ਹੋਏ। ਬੁਕਰਾਤ ਬੀ ਔਰ ਬੂ ਅਲੀ ਜਿਨ ਕੋ ਥਾ ਇਲਮ ਹਿਕਮਤ ਜਲੀ, ਘਰ ਮੇਂ ਤਬਾਬਤ ਨਾ ਚਲੀ, ਸਭ ਲਾ ਦਵਾ ਜਾਤੇ ਰਹਿ। ਬੂ ਅਲੀ ਸੀਨਾ ਨਕਸ਼ਬੰਦੀ ਖਾਨਦਾਨ ਦੇ ਬਜ਼ੁਰਗ ਹੋਏ ਨੇ। ਲੈ ਗਏ ਉਸ ਨਬਜ਼ ਪਕੜ ਕੇ, ਵੇਖਿਆ ਇਹਨੂੰ ਮਰਦ ਕੋਈ ਨਹੀਂ। ਉਹ ਗਿਣਨ ਲੱਗ ਪਿਆ, ਅਗਰ ਤੇਰਾ ਕਿਸੇ ਔਰਤ ਨਾਲ ਪਿਆਰ ਹੋ ਗਿਆ ਤਾਂ ਮੈਂ ਤੈਨੂੰ ਵਜ਼ੀਫਾ ਦੱਸਾਂਗਾ, ਤੇਰਿਆਂ ਕਦਮਾਂ 'ਚ ਆ ਜਾਵੇ। ਉਹ ਨਹੀਂ ਉੱਠਿਆ, ਜਿਵੇਂ ਪਕੜਦਾ। ਉਸ ਆਖਿਆ, ਜੀ ਬਾਦਸ਼ਾਹ ਦੀ ਲੜਕੀ ਵੀ ਹੋਵੇਗੀ, ਫਿਰ ਵੀ ਇਹ ਵਜ਼ੀਫਾ ਕਰੇਗਾ ਕਿਆ? ਉਸੇ ਉੱਠ ਕੇ ਬਹਿ ਗਿਆ। ਉਸ ਆਖਿਆ, ਦੱਸੀ ਕਿਸੇ ਨੂੰ ਨਾ, ਜ਼ਿਕਰ ਕਰ। ਉਹ ਹੁਣ ਇੱਥੋਂ ਨਿਕਲ ਗਿਆ, ਥੋੜ੍ਹਾ ਜਿਹਾ ਬਾਹਰ ਜਾ ਕੇ ਅੱਲਾ ਦਾ ਜ਼ਿਕਰ ਕਰਨ ਲੱਗਾ। ਤੁਹਾਨੂੰ ਸਾਰਿਆਂ ਨੂੰ ਦੱਸਿਆ ਹੈ, ਉਸ ਦੋਬੀ ਦੇ ਪੁੱਤਰ ਤਰ੍ਹਾਂ ਕਰੋ, ਕੋਈ ਮੰਜ਼ਲ ਸਾਹਮਣੇ ਰੱਖ ਕੇ ਕਰੋ। ਉਹ ਨਾ ਰਖਾਉਣਾ ਛੱਡ ਦਿੱਤਾ, ਪੀਣਾ ਛੱਡ ਦਿੱਤਾ, ਜ਼ਿਕਰ ਕਰਨ ਲੱਗ। ਜਾਂ ਕਸ਼ਬੋ ਲਾਈ ਹੋਵੇ ਨਾ, ਫਿਰ ਲੋਕ ਵੇਖਦੇ ਨੇ ਕਿ ਇਹਦੇ ਕੋਲ ਕਸ਼ਬੋ ਆ ਰਹੀ। ਅੰਦਰ ਬੂਟੀ ਮੁਸ਼ਕ ਮਚਾਇਆ, ਜਾਂ ਫੁੱਲਾਂ 'ਤੇ ਆਈ। ਹਜ਼ਰਤ ਸੁਲਤਾਨ ਬਾਹੂ ਨੇ ਇਹ ਵੇਖਿਆ ਮੰਜ਼ਰ, ਫਿਰ ਉਹਦੀ ਖੁਸ਼ਬੂ ਦੂਰ ਦੂਰ ਤੱਕ ਜਾਵਣ ਲੱਗ ਪਈ, ਦੁਨੀਆ ਆਵਣ ਲੱਗ ਪਈ। ਮਾਈ ਜਿਹੜੀ ਆਈ ਉਹ ਸਮਝੇ ਮੇਰਾ ਪੁੱਤਰ ਸ਼ਦਾਈ ਹੋ ਗਿਆ। ਲਿਆ ਕੇ ਦਿੰਦੇ ਰਹੋ, ਆਪਣੀ ਕਬਰ 'ਤੇ ਅੱਗ ਬਲਦੇ ਰਹੋ, ਮਾਂ ਪਿਓ ਵੀ ਤੈਨੂੰ ਆਖੇਗਾ ਬੜਾ ਹੁਸ਼ਿਆਰ ਹੈ, ਅਕਲਮੰਦ ਹੈ, ਜਦੋਂ ਤੂੰ ਆਪਣੀ ਕਬਰ ਵਾਸਤੇ ਕਰਨ ਲੱਗ ਪਵੇਂਗਾ
ਉਹ ਮੈਨੂੰ ਇੱਕ ਘਰ ਲੈ ਗਏ। ਉਹ ਮਾਈ ਆਖੇ ਇਹ ਮੁਹੰਮਦ ਹਨੀਫ ਖੜਾ ਮੇ ਕਰੀ, ਮੈਂ ਮਲਕ ਜਵੇਦ ਦੀ ਗੱਲ ਦੱਸਣ ਲੱਗਾ, ਬਹਿ ਜਾਓ। ਉਹ ਮਾਈ ਆਖੇ ਮੇਰਾ ਪੁੱਤਰ ਪਾਗਲ ਹੋ ਗਿਆ। ਉਹ ਬੜਾ ਲਿਆਉਂਦਾ ਲੁੱਟ ਲੁੱਟ ਕੇ ਫਰਾਡ ਕਰਕੇ। ਉਸ ਕਿਸੇ ਮੇਰੀ ਕੇਸਟ ਸੁਣੀ, ਉਸ ਤੌਬਾ ਕਰ ਲਏ। ਉਹ ਲਿਆਵੇ ਨਾ ਕਰੇ ਕੁਛ, ਇਹ ਆਖਣ ਪਾਗਲ ਹੋ ਗਿਆ। ਮੈਂ ਗਿਆ, ਉਹ ਮੈਨੂੰ ਉੱਠ ਕੇ ਮਿਲਿਆ ਅੱਗੋਂ, ਹਜ਼ਰਤ ਸਾਹਿਬ ਕੀ ਹਾਲ ਹੈ? ਮੈਂ ਕਈ ਗੱਲਾਂ ਪੁੱਛਾਂ, ਉਹ ਜਵਾਬ ਵੀ ਸਹੀ ਦੇਵੇ। ਮੈਂ ਉਹਨੂੰ ਪੁੱਛਿਆ ਟਾਈਮ ਕੀ ਹੈ, ਉਸ ਟਾਈਮ ਹੀ ਸਹੀ ਦੱਸਿਆ। ਮੈਂ ਆਖਿਆ ਮਾਈ ਮੈਨੂੰ ਤਾਂ ਪਾਗਲ ਮਲੂਮ ਨਹੀਂ ਹੁੰਦਾ। ਮਾਈ ਆਉਂਦੀ, ਉਹ ਬੱਚਾ ਆਉਂਦਾ ਕਿ ਇਹ ਆਂਦੇ ਨੇ ਪਾਗਲ ਹੋ ਗਿਆ ਜੀ, ਮੈਨੂੰ ਖਿਆਲ ਆ ਗਿਆ ਕਬਰ ਦਾ। ਇਹ ਮੈਨੂੰ ਭਾਵੇਂ ਪਾਗਲ ਆਖਣ ਅਤੇ ਭਾਵੇਂ ਕੁਝ ਆਖਣ, ਔਰ ਦੁਨੀਆ ਦੀ ਰਵੇਗੀ। ਦੁਨੀਆ ਤੈਨੂੰ ਆਖੇ ਤੂੰ ਐਮ ਏ ਕੀਤਾ ਹੈ ਤਾਂ ਤੂੰ ਐਮ ਏ ਹੋ ਜਾਵੇਂਗਾ। ਦੁਨੀਆ ਆਖੇ ਤੂੰ ਖੁਦਾ ਹੋ ਗਿਆ ਤਾਂ ਤੂੰ ਖੁਦਾ ਹੋ ਜਾਵੇਂਗਾ। ਉਹਨੂੰ ਰਾਜ਼ੀ ਕਰੋ ਖਜੜੋ, ਐਵੇਂ ਹੀ ਹੋ ਜਾਂਦਾ। ਇਰਾਦਾ ਕਰੇਗਾ ਤਾਂ ਰਾਜ਼ੀ ਹੋ ਜਾਵੇ। ਉਹ ਮਾਈ ਨੂੰ ਪਰੇਸ਼ਾਨੀ ਲੱਗੀ, ਉਹ ਜਾ ਕੇ ਬਾਦਸ਼ਾਹ ਦੀ ਲੜਕੀ ਨਾਲ ਗੱਲ ਕਰ ਛੱਡੀ, ਮੇਰਾ ਪੁੱਤਰ ਤੈਨੂੰ ਕਿਤੇ ਵੇਖ ਗਿਆ, ਉਹਦਾ ਦਿਲ ਟਿਕਾਣੇ ਨਹੀਂ, ਦਿਮਾਗ ਟਿਕਾਣੇ ਨਹੀਂ, ਉਹਨੂੰ ਇੱਕ ਵਾਰੀ ਮਿਲ ਤੂੰ, ਮੈਂ ਤੁਹਾਡੀ ਜੱਦੀ ਨੁਕਰਾਣੀ ਆ, ਗੁਲਾਮ ਆ, ਤਰਲੇ ਲੈ। ਉਸ ਬਾਦਸ਼ਾਹ ਸਾਜੀ ਨੇ ਆਖਿਆ ਠੀਕ ਹੈ, ਮੈਂ ਕੋਈ ਪ੍ਰੋਗਰਾਮ ਬਣਾਉਂਦੀ। ਉਸ ਆਪਣੇ ਬਾਪ ਨਾਲ ਗੱਲ ਕੀਤੀ, ਆਬਾ ਜੀ ਜਿਹੜਾ ਆਪਣਾ ਦੋਧੀ ਆ ਨਾ, ਉਹਦਾ ਪੁੱਤਰ ਖੁਦਾ ਦਾ ਵਲੀ ਬਣ ਗਿਆ, ਦੁਨੀਆ ਆਉਂਦੀ ਉਹਦੀ ਜ਼ਿਆਰਤ ਕਰਨ, ਅਗਰ ਇਜਾਜ਼ਤ ਹੋਵੇ ਅਸੀਂ ਵੀ ਉਹਦੀ ਜ਼ਿਆਰਤ ਕਰਾਂਗੇ। ਬਾਪ ਨੇ ਆਖਿਆ ਕਰਿਆ। ਇਹ ਹੁਣ ਗਈ ਬਾਦਸ਼ਾਹ ਜ਼ਿਆਦੀ ਆਈ, ਉਹਨੂੰ ਕੀ ਸਜਣ ਦੀ ਲੋੜ ਹੈ, ਉਹ ਆਪਣੇ ਜ਼ਿਕਰ 'ਚ ਮਸਤ। ਇਹ ਤਾਂ ਗਈ ਬੜੇ ਚਾਅ ਨਾਲ, ਮੈਨੂੰ ਬੜਾ ਪ੍ਰੋਟੋਕੋਲ ਦੇਵੇਗਾ, ਬੰਦਿਆਂ ਵਿੱਚ ਮੈਨੂੰ ਉੱਠ ਕੇ ਮਿਲੇਗਾ। ਲੇਕਿਨ ਉਸ ਮੂੰਹ ਦੂਸਰੇ ਪਾਸੇ, ਉਸ ਮੂੰਹ ਦੂਸਰੇ ਪਾਸੇ ਕਰ ਲਿਆ। ਜੇ ਉਹ ਸ਼ਹਿਜ਼ਾਦੀ ਉਧਰੋਂ ਹੋਈ, ਉਸ ਮੂੰਹ ਦੂਸਰੇ ਪਾਸੇ ਕਰ ਲਿਆ। ਉਹ ਉਹਦੀ ਮਾਂ ਨਾਲ ਲੜੇ ਲੱਗ ਪਈ, ਤੂੰ ਮੇਰੀ ਬੇਇੱਜ਼ਤੀ ਕਰਾਈ। ਉਹ ਪੁੱਤਰ ਨੂੰ ਅਰਜ਼ ਕਰਦੀ, ਪੁੱਤਰ ਨੇ ਦੁਆ ਕੀਤੀ, ਯਾ ਅੱਲਾ ਇਹਦੀ ਵਜ੍ਹਾ ਤੋਂ ਤਾਂ ਮੈਨੂੰ ਤੇਰੀ ਦੋਸਤੀ ਮਿਲੀ, ਇਹਨੂੰ ਵੀ ਤੂੰ ਆਪਣਾ ਦੋਸਤ ਬਣਾ ਲਾ। ਉਹ ਸ਼ਹਿਜ਼ਾਦੀ ਵੀ ਖੁਦਾ ਦੀ ਵਲੀ ਬਣ ਗਈ। ਇੰਜ ਕਰਕੇ ਜ਼ਿਕਰ ਕਰ, ਤੈਨੂੰ ਉਸ ਜ਼ਾਤ ਦੇ ਇਲਾਵਾ ਜਚੇ ਹੀ ਕੋਈ ਸ਼ਾਇਦ ਨਹੀਂ। ਜੇ ਤੂੰ ਵੇਖਣਾ ਹੋਵੇ ਕਿ ਮੇਰੇ ਦਿਲ ਵਿੱਚ ਖੁਦਾ ਦੀ ਮੁਹੱਬਤ ਕਿਤਨੀ, ਆਪਣੇ ਪੀਰ ਦੀ ਮੁਹੱਬਤ ਵੇਖ। ਜਿਤਨੀ ਮੁਹੱਬਤ ਦਿਲ ਵਿੱਚ ਪੀਰ ਦੀ ਹੁੰਦੀ, ਇਹ ਸਮਝ ਲੈ ਕਿ ਇਤਨੀ ਖੁਦਾ ਦੀ ਹੈ। ਇਹ ਮਿਲਦੀ ਬਜ਼ੁਰਗਾਂ ਕੋਲ, ਦੁਕਾਨਾਂ ਤੋਂ ਨਹੀਂ ਮਿਲਦੀ, ਕਿਤਾਬਾਂ 'ਚ ਨਹੀਂ ਮਿਲਦੀ। ਜਿਤਨੇ ਬਜ਼ੁਰਗ ਹੋਏ ਨੇ ਕਿਤਾਬਾਂ ਪੜ੍ਹ ਕੇ ਨਹੀਂ, ਕਈ ਉਹ ਬਜ਼ੁਰਗ ਵੀ ਹੋਏ ਨੇ ਜਿਹਨਾਂ ਪੜ੍ਹੇ ਹੀ ਕੋਈ। ਹਜ਼ਰਤ ਸੁਲਤਾਨ ਬਾਬੂ ਫਰਮਾਉਂਦੇ ਨੇ, ਜੀਮ ਜੇਕਰ ਦੀਨ ਇਲਮ ਵਿੱਚ ਹੁੰਦਾ, ਸਰ ਨੇਜ਼ੇ ਕਿਉਂ ਚੜ੍ਹਦੇ। ਸ਼ੈਤਾਨ ਕੋਲ ਤਾਂ ਬੜਾ ਇਲਮ ਹੈ, ਮਿਰਜ਼ਾ ਕਾਦਿਆਨੀ ਕੋਲ ਬੜਾ ਇਲਮ ਹੈ, ਫੈਜ਼ੀ ਅਤੇ ਸਿਆਜ਼ੀ ਕੋਲ ਬੜਾ ਇਲਮ ਆ, ਇਬਨ ਸਕਾ ਕੋਲ ਬੜਾ ਇਲਮ ਆ, ਕਾਰੂਨ ਹਾਫਜ਼ ਵੀ ਆ ਅਤੇ ਆਲਮ ਵੀ ਆ। ਉਹਨਾਂ ਦਾ ਹਸ਼ਰ ਕੀ ਹੋਇਆ? ਬਹੁਤ ਕਿਤਾਬਾਂ ਲਿਖੀਆਂ ਮੌਲਾਨਾ ਰੂਮ ਨੇ। ਆ ਫਰਮਾਉਂਦੇ ਨੇ, ਸਦ ਕਿਤਾਬੋ ਸਦ ਵਰਕ ਦਰ ਨਾਰ ਕੁਨ, ਰੂਵੇ ਦਿਲ ਰਾ ਜਾਨਬੇ ਦਿਲਦਾਰ ਕੁਨ। ਉਹ ਮੌਲਵੀਓ, ਕਿਤਾਬਾਂ ਨੂੰ ਸਾੜੋ, ਅੱਗ ਲਾ ਦਿਓ, ਕਿਸੇ ਅੱਲਾ ਦੇ ਵਲੀ ਨੂੰ ਦਿਲ ਦੇ ਛੱਡੋ, ਸਾਰੇ ਮਕਸਦ ਹੱਲ ਹੋ ਜਾਵਣਗੇ। ਮਿਸਾਲ ਦੇ ਤੌਰ 'ਤੇ ਸਭ ਤੋਂ ਵੱਡਾ ਕੰਮ
عبادت کرنا نہیں، نون نمازاں پڑھنا، کم زنانا، سب تو بڑا کام ہے گناہ دا چھڑنا. کتنے لوگ نمازاں پڑھنے ہیں، اسی عرصہ دراز ہو گیا نماز پڑھ دیں، جتنی ہوش آئی ہے خدا دا فضل ہے، لیکن اے من بھی نہیں کہہ سکدا کہ اساں گناہ چھڑ دیتے ہوئے. اس وجہ تو میں تسلی نال آنا، میرے نال نیک نیک بندے بیٹھے ہیں. ضروری یہ نہیں ہوندا کہ جیڑا اچا بیٹھا ہوئے وہ چنگا ہوندا ہے، اچا تا کک کانا ہوندا ہے، ہیرے موتی تا ہیٹ ہوندے ہیں. اون تسی سارے ویکھ لو کہ گناہ چھٹ گئے نے ساڈے کو. چلو تھوڑے وچ عالم کو نہ ہو سی، کسی عالم کو پوچھے دورہ حدیث کیتا گناہ چھٹ گئے، ایم اے کیتا گناہ چھٹ گئے. جے کسی خدا دے ولی دی صحبت چ بندہ گیا پھر یہ انہاں دی طاقت ہے، او دل نو پھیر دینے چنگے پاسے لا دے. میں ٹائم کی ہے بالکل اجے ٹائم ہے، عبادت بھی کرو نا ان فرض سمجھ کے کرو، تے نال گناہ چھڈن دی کوشش کرو. جویں جویں تیرے کول گناہ چھٹتے جاون گے تو سمجھ لویں کہ تیری عبادت قبول ہوندی جاندی، گناہ نہ چھٹن. اتنا عرصہ ہو گیا دوائی کھاندے نوں، سر دی پیڑ تو ہٹی نہیں، یہ دوائی اصل نہیں، یہ بدل. اسی طرح جی عبادت اصل ہووے، گناہ نال تو بندہ پریشان ہو جاندا ہے، عبادت نال سکون آؤں دا ہے. یہ ساری حالت ہے. امام غزالی فرماتے ہیں جو تو نیکی نہیں کر سکتا تو نہ کر، کم از کم گناہ تو نہ کر. جس کام واسطے تینوں خدا بھیجیا ہے، بچے جمن واسطے نہیں بھیجیا، کھاون پیون واسطے نہیں بھیجیا، یہ کام تو ڈنگر بھی کر لیں. آدمیت لحم و شہم و پوست نیست، آدمیت جز رضا ہے دوست نیست. چمڑے چربی تے گوشت دا نام آدمی نہیں ہوندا، آدمی انہوں آدھے جیڑا اپنی زندگی اپنے مالک دیا حکماں تے گزار. سانو سارے ان کو نہیں پتا ساڈا مالک کون، مل والے مالک دا پتا ہے، فیکٹری والے مالک دا پتا ہے، اور جس جیڑا ادھی تنخواہ تھلے رکھ لینا، جیڑا تینوں دابے مارتا ہے ٹائم نال تو نہیں آیا، وہ مالک جان تینوں دانت دیتے ہیں، جان تینوں منہ دیتا ہے، جیڑا ایڈا کاریگر ہے جی منہ وہ دو لا چھڑ گا بندہ سونا لگے آ، جی دند باہر بلاں تے لا چھڑ گا سونا لگے آ، ناک ایک دی بجائے دو لا چھڑ گا، ایک اس گوڈے تے ہوندا ایک اس گوڈے تے، اکھاں موڈیاں تے ہوندی، بندہ سونا لگے آ. وہ بندہ ایو جیاں گلاں وی سوچدا رہے تے خدا نہ محبت ہو جاندی. اللہ نے لتاں دتیاں، باہواں دتیاں، دماغ دتا، گردے دتے، جگر، وہ جیڑی قسم تکلیف ہوندی ہے نا ان دی قدر انہوں پتہ لگ جاندا ہے کہ گردہ بھی کوئی شے ہے، دل بھی کوئی شے ہے، پھیپھڑے بھی کوئی شے ہے، جگر بھی کوئی شے ہے. تھوڑی جی تکلیف ہو تو کیویں پریشان ہو جاندا، ہسن نو دل نہیں کردا، ڈاکٹراں کول ڈر ڈر کے جاندا ہے کتے آپریشن نہ دس دین. جانا نا ڈاکٹر شفا کے کول، جی اللہ دے بوئے تے بہ جائے بندہ، وہ کوئی سبب لا دے. ڈاکٹر تو آپ بڑے بیمار، میں منع نہیں کرتا، جانا چاہیے، میں خود بھی جانا، لیکن سنت سمجھ کے جاؤ کہ علاج سنت ہے. یہ سمجھ کے نہیں جاؤ کہ اس ڈاکٹر کو میں گیا تو میں ٹھیک ہو جانا، نہیں، اللہ کو جاؤں گا تو ٹھیک ہو جاؤں گا. کوئی ڈاکٹر جوانی واپس لیا سکتا ہے؟
میرے آقا نے فرمایا دوئیں چیزاں دا تا دبا ہے ہی کوئی نہیں، لیکن دعا ہے، موت دی دبا کوئی نہیں، انہوں زندہ کرنا ہوئے مردے نو تے داروں نہ نہیں زندہ ہوندا، لیکن دعا نہ ہو جاندا ہے. بڈھے بندے نو جوان کرنا ہوئے پھر خمیرے نال یا جڑیاں وی طاقتاں حکیم دیندے نے، حکیم صاحب بیٹھے نے بچ سن دے ہون گے، اونے مینوں نے کچھ تا دتا، مینو معلوم ہوندا کہ میں مڑ کے جوان ہو گیا. حکیم صاحب تھوڑی جی تکلیف کرو گے، زیارت کراؤ. جزاک اللہ. اس مینو ایک کشتہ دیتا، مینو محسوس ہویا مینو نال شوگر بھی ہے تو شفاعت میں تھوڑا اگے دسیا بھی اللہ کو ان دے کشتے نے مینو دسیا جج دا فیصلہ بولدا ہے، حکیم دا نسخہ بولدا ہے، پیر مریداں تو پہچانیا جاندا ہے، ذمہ دار پیڑی تو پہچانیا جاندا ہے، استاد اپنے شاگرداں تو پہچانیا جاندا ہے. لکھ خوراکاں کھاوے بندہ جوان نہیں ہوندا. تے یوسف علیہ السلام نے دعا منگی ہے بی بی زلیخا واسطے، اللہ نے انہوں جوان کر دیا. کئی ڈاکٹر یہ آکھ دیندے نے بے اولاداں کہ انہاں دے جراثیم کوئی نہیں، بچہ نہیں ہو سکتا. انہاں دی گل اپنی تھان تے صحیح ہے، لیکن عیسیٰ علیہ السلام دا باپ کیڑا؟ وہ بغیر باپ دے بھی دے سکدا. ڈاکٹراں حکیماں دے ذہن چے بھی چالیاں پنتالیاں سالاں تو عورت وڈی ہو جاوے نا تو اینو نہیں ہوندا، لیکن بی بی حاجرہ علیہ السلام 90 سال دی ہے. برتوکل گرب ود فہ روزیت، حق دہد ماں نند مرغاں روزیت. توکل تو پہلے کرو جی میں پرندے کر دیں، اللہ تے توکل ہے ہی کون، تویزاں تے توکل ہے، دوائیاں تے توکل ہے، اللہ دے کلام تے توکل ہی کون. ہاں میں دسنا جیڑا میری سمجھ، اگر بے اولاد کنجوس ہے ان اولاد نہیں ہوگی. وہ اولاد نال پیار اتنا کردا پیا جتنا اولاد نہ کریدا. ابراہیم علیہ السلام کو اولاد کون ہے؟ اس وچھڑے نو بچیاں طرح پالیا ہوا، لیکن جدو مہمان آ گئے تو خدا دے رستے وچ ذبح کر چھڑے. وہ آئی خوش خبری دیوانا ہے، وہ کیسا لمحہ ہے. سخی نو اولاد ہو جاندی، کنجوس دے بھاویں جراثیم پورے بھی ہون، بھاویں عورت وچ نقص کوئی نہ ہوئے، وہ کر دے وے تا کوئی مشکل نہیں. پر جتنا میرا تجربہ ہے ایو جا کوئی بندہ میں نہیں ویکھیا. 60 سال تو میرے کو لوگ آتے نے میں علاج کرنا ہوندا، کئیوں خداوند کریم نے اس نعمت نال نوازیا. وہ مرض انہاں نوں ہوا جنہاں نوں خدا نے بچہ دے چھڈیا، وہ مرد دوسرے نوا دوائی بھی میں دیتی، تویز بھی میں دیتا، نہیں ہویا. پھر میں تحقیق کیتی، وہ کنجوس آیا. جیڑا کنجوس ہوندا ہے نا وہ خدا دا دشمن دوست نہیں. السخی حبیب اللہ، سخی خدا دا دوست ہے. ولو کانا فاسقن، بھاویں وہ فاسق تے فاجر ہو خدا دا دوست ہے. جیڑا سخی، چار بزرگ بیٹھے ہیں گل حل پئی، سب تو طاقتور چیز کیڑی؟ پہلا بولیا انہیں آخیا جی اگ طاقتور ہے،
ਦੂਸਰੇ ਆਖਿਆ ਪਾਣੀ ਤਾਕਤਵਰ, ਤੀਸਰੇ ਆਖਿਆ ਹਵਾ ਤਾਕਤਵਰ, ਚੌਥੇ ਆਖਿਆ ਸਦਕਾ ਤਾਕਤਵਰ। ਸਦਕਾ ਸਭ ਤੋਂ ਤਾਕਤਵਰ ਚੀਜ਼। ਕੋਈ ਬਿਮਾਰੀ ਹੈ, ਕੋਈ ਘਰੇਲੂ ਪਰੇਸ਼ਾਨੀ, ਸਦਕਾ ਦਿੱਤਾ ਕਰ। ਸਦਕਾ ਕਿਹੜਾ ਨੰਬਰ ਇੱਕ? ਤਾਂ ਸਦਕਾ ਦੇਣਾ ਕਿੱਥੇ? ਹਜ਼ਰਤ ਉਮਰ ਨੇ ਫਰਮਾਇਆ ਸਭ ਤੋਂ ਬਿਹਤਰੀਨ ਸਦਕੇ ਦਾ ਮੁਸਰਫ ਹੁੰਦਾ ਆਪਣੇ ਬੀਵੀ ਬੱਚੇ ਨੂੰ। ਬੀਵੀ ਬੱਚਿਆਂ 'ਤੇ ਖਰਚ ਕਰਨਾ ਸਦਕੇ ਦਾ ਸਵਾਬ ਹੈ। ਕਿਹੜਾ ਖੁਦਾ ਸਖੀ ਹੈ। ਇਹ ਹੈ ਵੀ ਉਹਨਾਂ ਨੂੰ ਨਮਾਜ਼ 'ਤੇ ਲਾਓ। ਬੇਨਮਾਜ਼ੀ ਨੂੰ ਸਦਕਾ ਇਤਨਾ ਨਹੀਂ ਅਸਰ ਕਰਦਾ। ਨਮਾਜ਼ੀ ਬੰਦਾ ਤਾਂ ਖੁਦਾ ਦਾ ਦੋਸਤ ਹੈ, ਉਹਨੂੰ ਸਦਕਾ ਕਰਨ ਵਾਲਾ ਬੰਦਾ ਕਈਆਂ ਤਕਲੀਫਾਂ ਪਰੇਸ਼ਾਨੀਆਂ ਤੋਂ ਬਚ ਜਾਂਦਾ। ਜਿਹੜੇ ਲੋਕ ਲੱਖਾਂ ਰੁਪਈਆ ਲਾ ਛੱਡਦੇ ਨੇ, ਖਰਚ ਕਰ ਛੱਡਦੇ, ਆਹ ਹੁਣ ਇਲੈਕਸ਼ਨ ਆਉਂਦੇ ਪਏ ਨੇ, ਵੇਖ ਲਵੇ ਕਿਤਨੇ ਹਾਤਮ ਤਾਈ ਨਿਕਲ ਆਉਣੇ, ਜਗ੍ਹਾ ਜਗ੍ਹਾ 'ਤੇ ਉਹਨਾਂ ਖੋਲ ਚੜਨੇ ਨੇ। ਇਹ ਗਲਤੀ ਸਾਡੀ ਹੈ, ਉਹਨਾਂ ਨੂੰ ਪਤਾ ਹੈ, ਲਾਲਚੀ ਨੇ। ਇੱਥੇ ਪਿਛਲੇ ਇਲੈਕਸ਼ਨ 'ਤੇ ਇੱਕ ਬੰਦਾ ਮੇਰੇ ਕੋਲ ਆਇਆ, ਚਾਰ ਪੰਜ ਉਹਦੇ ਕੋਲ ਪਰਾਡੋ ਆਣ ਕੇ ਇਹਦਾ ਮਿਲੇ, ਸਲਾਮ ਦੁਆ ਹੋਈ, ਅਸੀਂ ਜੀ ਵੋਟਾਂ ਦੀ ਭਰੂ ਆਏ। ਮੈਂ ਕਿਹਾ ਚੌਧਰੀ ਸਾਹਿਬ, ਪਿਛਲੇ ਤੂੰ 5 ਸਾਲ ਰਿਹਾ, ਤਾਂ ਜੇ ਤੂੰ ਲੋਕਾਂ ਦੇ ਕੰਮ ਕੀਤੇ ਹੋਵਣ ਤਾਂ ਮੇਰੇ ਲਿਆਉਣ ਦੀ ਲੋੜ ਕੋਈ ਨਾ ਆਈ। ਵੇਲੇ ਸਿਰ ਪੀਰ ਕਿਸੇ ਨੂੰ ਬੋਤਲ 'ਚ ਪਿਵਾਈ, ਕਿਸੇ ਚੌਧਰੀ ਨੂੰ ਕੁਰਸੀ 'ਚ ਦਿੱਤੀ, ਉਹਨਾਂ ਗਰੀਬਾਂ ਨੂੰ ਵੇਚ ਛੱਡਿਆ। ਤੁਹਾਡੇ ਵਿੱਚ ਅਕਲ ਕੋਈ ਨਹੀਂ? ਮੈਂ ਵੋਟ ਮੰਗਣਾ ਤਾਂ ਸਾਰੀ ਉਮਰ ਮੰਗਦਾ ਰਹਿੰਦਾ, ਮੁਹੰਮਦ ਅਰਬੀ ਵਾਸਤੇ ਵੋਟ ਦਿਓ। ਇਹਨਾਂ ਤਾਂ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਅਤੇ ਜੇ ਹੋ ਗਿਆ ਤਾਂ ਰੋਲੇ ਪੈ ਰਹਿਣ, ਹੁਣ ਕੋਈ ਹੋਰ ਹੋ ਗਿਆ ਤਾਂ ਦੂਜੀ ਜਮਾਤ ਧਰਨੇ ਦੇਵੇਂ ਲੱਗ ਪਵੇਗੀ। ਇਹ ਮੁਲਕ ਦੀ ਸ਼ਾਮਤ ਆ ਗਈ, ਇਹ ਸਾਡਿਆਂ ਗੁਨਾਹਾਂ ਦਾ ਅਸਰ। ਜਿੱਥੇ ਇਨਸਾਫ ਖਤਮ ਹੋ ਜਾਵੇ ਉੱਥੇ ਅੱਲਾਹ ਤਾਲਾ ਦੀ ਰਹਿਮਤ ਨਹੀਂ ਆਉਂਦੀ। ਦੂਸਰਿਆਂ ਮੁਲਕਾਂ ਵਿੱਚ ਇਨਸਾਫ ਹੈ, ਉੱਥੇ ਸਕੂਨ ਹੈ। ਕਿਸੇ ਵੀ ਬੰਦੇ ਨਾਲ ਜ਼ਿਆਦਤੀ ਹੋਵੇ ਤਾਂ ਅਦਾਲਤਾਂ ਫੈਸਲਾ ਸਹੀ ਕਰਦੀਆਂ। ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਨੂੰ ਦੇ ਵਕਤ ਕੋਈ ਪਰੇਸ਼ਾਨੀ ਆਈ ਮੁਸਲਮਾਨਾਂ ਨੂੰ, ਪੁੱਤਰ ਦਾ ਫੈਸਲਾ ਵੀ ਆਇਆ ਅਤੇ ਸਹੀ ਕੀਤਾ। ਜੱਜ ਨੂੰ ਆਪ ਨਹੀਂ ਬੋਲਣਾ ਪਾਉਂਦਾ, ਫੈਸਲਾ ਬੋਲੇ ਵੀ ਇਹ ਫਲਾਣੇ ਜੱਜ ਕੀਤਾ ਹੈ। ਜੇ ਹੁਣ ਮੈਂ ਫੈਸਲਾ ਵੀ ਕਰਾਂ ਤਾਂ ਫਿਰ ਮੈਂ ਲੋਕਾਂ ਨੂੰ ਮੁਤਮਿਨ ਵੀ ਕਰਨ ਲੱਗ ਪਾਵਾਂ। ਮੈਨੂੰ ਸ਼ੱਕ ਹੈ ਕਿ ਜਿਹੜਾ ਮੈਂ ਫੈਸਲਾ ਕੀਤਾ ਹੈ ਨਾ, ਇਹ ਸਹੀ ਨਹੀਂ, ਲੋਕਾਂ ਨੂੰ ਮੈਂ ਮੁਤਮਿਨ ਕਰ ਲਵਾਂ। ਜਿੱਥੇ ਇਨਸਾਫ ਨਹੀਂ ਰਹੇਗਾ ਉੱਥੇ ਇਹ ਚੀਜ਼ਾਂ ਖਤਮ ਹੋ ਜਾਂਦੀਆਂ। ਗੈਰ ਮੁਸਲਿਮ ਨੇ ਇਨਸਾਫ ਕਰਦੇ ਨੇ, ਅਸੀਂ ਮੁਸਲਮਾਨ ਹਾਂ, ਅਸੀਂ ਇਨਸਾਫ ਨਹੀਂ ਕਰਦੇ। ਪਹਿਲਾ ਇਨਸਾਫ ਤਾਂ ਤੇਰਾ ਮੇਰਾ ਹੈ, ਇਹੋ ਨਹੀਂ ਵੀ ਇਨਸਾਫ ਕਿ ਤੂੰ ਜੱਜ ਹੀ ਹੋਵੇਂ ਤਾਂ ਮੀਆਂ ਬੀਵੀ ਮਾਂ ਅਤੇ ਬੀਵੀ ਵਿੱਚ ਕੀ ਇਨਸਾਫ ਕਰਨਾ ਤੂੰ? ਮੈਂ ਹੱਥ ਖੜਾ ਕਿਸੇ ਦਾ ਵੀ ਨਹੀਂ ਕਰਾਉਣਾ। ਉਂਝ ਮੈਂ ਜੱਜਾਂ ਨੂੰ ਧਿਆਨ ਦਿਵਾਊਂਗਾ, ਇਹ ਸਾਡਾ ਵੀ ਤਾਂ ਫੈਸਲਾ ਹੈ। ਮਾਂ ਮਰ ਜਾਵੇ, ਤੇਰਾ ਪਿਓ ਸ਼ਾਦੀ ਹੋਰ ਕਰ ਲਵੇ, ਉਹ ਮਾਂ ਤੇਰੀ ਸੱਚੀ ਹੋਵੇਗੀ? ਅਤੇ ਜੇ ਬੀਵੀ ਮਰ ਜਾਵੇ, ਤੂੰ ਸ਼ਾਦੀ ਹੋਰ ਕਰ ਲਵੇ, ਇਹ ਬੀਵੀ ਤਾਂ ਸੱਚੀ ਹੋਵੇ? ਉਹ ਮਾਂ ਪਿਓ ਸੱਕਾ ਨੇ ਮਿਲਣਾ ਦੁਨੀਆ ਤੋਂ, ਹਰ ਸ਼ਾਇ ਮਿਲ ਜਾਂਦੀ। ਮਾਂ ਪਿਓ ਦੀ ਖਿਦਮਤ ਕਰੋ, ਅੱਛੇ ਇਨਸਾਨ ਬਣ ਕੇ ਰਹੋ। ਅੱਛਿਆਂ ਬਣਨ ਵਾਸਤੇ ਕੁਝ ਔਖਾ ਹੋਣਾ ਪਾਉਂਦਾ ਹੈ। ਕੱਪੜਾ ਪਾਕ ਕਰਨਾ ਹੋਵੇ ਮਿਹਨਤ ਹੁੰਦੀ ਕਿ ਨਹੀਂ? ਪਲੀਤ ਤਾਂ ਜਾਂਦਾ ਜਾਂਦਾ ਹੋ ਜਾਂਦਾ, ਛਿੱਟ ਪੈ ਗਈ
ਕੋਈ ਗੰਦਗੀ ਪੈ ਗਈ, ਇਰਾਦਾ ਵੀ ਕੋਈ ਨਾਪਾਕ ਹੋ ਗਿਆ, ਇਹਨੂੰ ਪਾਕ ਕਰਨਾ ਹੋ, ਮੁੜ ਮਿਹਨਤ ਘੜੀ ਵੀ ਲੱਗੇਗੀ। ਐਵੇਂ ਜੇ ਚੰਗਿਆਂ ਬਣਨਾ ਹੋ ਫਿਰ ਮਿਹਨਤ ਕਰ। ਜਿਹੜੇ ਤੂੰ ਆਪਣੇ ਆਪ ਨੂੰ ਅੰਦਰੋਂ ਮਾਰ ਲਵੇਂਗਾ ਨਾ ਉਸਦੇ, ਤੂੰ ਪਾਕ ਹੋ। ਹੁਣ ਜੇ ਸੇ ਬੰਦਾ ਮਰ ਜਾਂਦਾ, ਇਹ ਹੁਣ ਮੈਂ ਤੁਹਾਨੂੰ ਆਪਣੇ ਪੀਰ ਦੀ ਗੱਲ ਕਰ ਸੁਣਾਉਂਦਾ, ਪੁੱਛਦੇ ਹੁੰਦੇ ਹਨ ਫਕੀਰੋ ਜਿਸੇ ਬੰਦਾ ਮਰ ਜਾਂਦਾ, ਵੇਖਦੇ ਨੇ ਕਿ ਪਿੰਡ ਵਾਲੇ ਲੋਕ ਉਹਨੂੰ ਮੋਢਿਆਂ 'ਤੇ ਚਾ ਲੈਂਦੇ ਨੇ, ਭਾਵੇਂ ਸ਼ਰੀਕ ਹੋਣ ਦੇ। ਜੇ ਕਦੇ ਜਿਉਂਦੇ ਜਿਉਂਦੇ ਹੀ ਮਰ ਜਾਓ ਨਾ ਤਾਂ ਲੋਕ ਤੁਹਾਨੂੰ ਸਿਰਾਂ 'ਤੇ ਚੁੱਕ ਲੈਂਦੇ, ਇਤਨਾ ਫਰਕ ਹੁੰਦਾ। ਮਰ ਗਿਆ ਮੋਏ ਬੰਦੇ ਨੂੰ ਤੂੰ ਗਾਲ ਦੇਵੀ ਤੂੰ, ਉਹ ਕੋਈ ਜਵਾਬ ਦੇਵੇਗਾ ਤੈਨੂੰ? ਇੰਝ ਹੋ ਜਾ ਜੀਮ ਜਿਉਂਦਿਆਂ ਜੇ ਮਰ ਰਹਿਣਾ ਹੋਵੇ ਕੋਲ ਫਕੀਰਾਂ ਬਈਏ ਹੋ, ਜੇ ਕੋਈ ਕੱਢੇ ਗੰਦ ਅਤੇ ਗਾਲੀ ਉਸਨੂੰ ਜੀ ਜੀ ਕਹੀਏ, ਜੇ ਕੋਈ ਸੱਟੇ ਗੰਦ ਅਤੇ ਕੂੜਾ ਵਾਂਗ ਅਰੂੜੀ ਸਹੀਏ। ਅਰੂੜੀ ਕਦੇ ਆਖਿਆ ਮੇਰੇ 'ਤੇ ਗੰਦ ਕਿਉਂ ਸੱਟੇ? ਤੂੰ ਆਪਣੇ ਆਪ ਨੂੰ ਅਰੂੜੀ ਬਣਾ ਲਈ ਸੈ ਨਾ, ਅਤੇ ਬਾਤਨ ਵਿੱਚ ਤੇਰਾ ਮਿਰਾਜ ਹੋ ਜਾਵੇਗਾ, ਬੰਦੀਆਂ ਨੂੰ ਛੂ ਲਵੇਗਾ। ਇਬਰਾਹੀਮ ਅਦਮ ਰਹਿਮਤੁੱਲਾ ਲੈ, ਕਿਸੇ ਨੇ ਪੁੱਛਿਆ ਜੀ ਤੁਸੀਂ ਬਾਦਸ਼ਾਹ ਵੀ ਰਹੇ ਹੋ ਫਕੀਰੀ 'ਚ ਵੀ ਆਏ ਹੋ, ਕੋਈ ਖੁਸ਼ੀ ਦੇ ਦਿਨ ਵੀ ਵੇਖੇ ਨੇ? ਇਬਰਾਹੀਮ ਅਦਮ ਨੇ ਫਰਮਾਇਆ ਇੱਕ ਦਿਨ, ਕਿਹੜਾ? ਮੈਂ ਬੇੜੀ 'ਚ ਬੈਠਾ, ਵਾਲ ਵਧੇ ਹੋਏ ਸੀ, ਮੈਨੂੰ ਉਹ ਜਾਣਦੇ ਨਾ ਲੋਕ, ਉਹ ਮੈਨੂੰ ਮਜ਼ਾਕ ਕਰਨ ਵਿੱਚ ਇੱਕ ਮਸਖਰਾ, ਉਹ ਕਦੇ ਮੇਰੇ ਵਾਲਾਂ ਨੂੰ ਪਕੜ ਕੇ ਆਖੇ ਬੁਰੇ ਬੁਰੇ ਨਜ਼ੇਬ ਲਫ਼ਜ਼ ਬੋਲੇ, ਉਹ ਬੇੜੀ ਵਾਲੇ ਹੱਸਣ, ਤੇ ਮੈਨੂੰ ਇਹ ਖੁਸ਼ੀ ਹੋਈ ਯਾ ਅੱਲਾ ਮੈਂ ਤਾਂ ਤੇਰੀ ਮਖਲੂਕ ਨੂੰ ਉਂਝ ਰਾਜ਼ੀ ਨਾ ਕਰ ਸਕਿਆ, ਪਰ ਇੰਝ ਤਾਂ ਤੇਰੀ ਮਖਲੂਕ ਰਾਜ਼ੀ ਹੋ। ਸ਼ੇਖ ਸਾਹਿਬ ਜੀ ਰਹਿਮਤੁੱਲਾ ਅਲੈਹ ਫਰਮਾਉਂਦੇ ਨੇ 14 ਬਾਦਸ਼ਾਹ ਇਹੋ ਜਿਹੇ ਹੋਏ। ਇਬਨੇ ਬਤੋਤਾ ਦੇ ਬਾਅਦ ਸਭ ਤੋਂ ਵੱਡਾ ਸਿਆਹ ਸ਼ੇਖ ਸਾਹਿਬ ਜੀ ਰਹਿਮਤੁੱਲਾ ਆਉਂਦੇ ਨੇ 14 ਬਾਦਸ਼ਾਹ ਦੇ ਕੋਲ ਇਤਫਾਕੀਆ ਉਹਨਾਂ ਦੇ ਮਰਨ ਦੇ ਟਾਈਮ ਮੈਂ ਪਹੁੰਚ ਜਾਂਦਾ। ਮੈਂ ਇੱਕ ਬਾਦਸ਼ਾਹ ਕੋਲ ਪੁੱਛਿਆ ਕਿਤਨਾ ਅਰਸਾ ਬਾਦਸ਼ਾਹੀ ਕੀਤੀ? ਉਸ ਆਖਿਆ 14 ਸਾਲ। ਫਿਰ ਮੈਂ ਪੁੱਛਿਆ ਖੁਸ਼ੀ ਦੇ ਦਿਨ ਕਿਤਨੇ ਵੇਖਿਆ? ਉਹ ਰੋ ਪਿਆ। ਉਸ ਆਖਿਆ 14 ਘੜੀਆਂ ਵੀ ਨਹੀਂ ਵੇਖੀ। ਬਾਦਸ਼ਾਹ 14 ਸਾਲ ਰਿਹਾ, ਖੁਸ਼ੀ ਦੀਆਂ ਘੜੀਆਂ 14 ਦਿਨ ਵੀ ਨਹੀਂ ਵੇਖੀ। ਇੱਕ ਗਿਆ ਬਾਦਸ਼ਾਹ ਕੋਲ ਆਖਰੀ ਵਕਤ ਹਾਰੂਨ ਰਸ਼ੀਦ ਰਹਿਮਤੁੱਲਾ ਲੈ, ਉਹ ਕਬਰ ਕੱਢੀ ਹੋਈ ਵਿੱਚ ਵਿਲਦਾ ਲੇਟਦਾ ਬੰਦਾ, ਅੱਲਾਹ ਗਿਰਦਾਂ ਪਕਾਦਾ ਹੈ ਬਾਦਸ਼ਾਹ ਦੇ ਬਾਦਸ਼ਾਹ, ਅੱਜ ਇੱਕ ਬਾਦਸ਼ਾਹ ਦੀ ਬਾਦਸ਼ਾਹੀ ਖਤਮ ਹੋਣ ਲੱਗੀ, ਜਿਹੜਾ ਦੁਨੀਆ ਦੇ ਨਕਸ਼ੇ ਤੋਂ ਉਜਲ ਹੋ ਜਾਵੇਗਾ, ਅਨ ਕਰੀਬ ਇਸ ਕਬਰ 'ਚ ਚਲਾ ਜਾਵੇਗਾ, ਤੇਰੀ ਸਦਾ ਬਾਦਸ਼ਾਹੀ ਹੈ। ਮੈਂ ਬੇਬਸ ਬਾਦਸ਼ਾਹ ਹਾਂ, ਮੈਂ ਮਜਬੂਰ ਬਾਦਸ਼ਾਹ ਹਾਂ। ਇਹ ਸਾਨੂੰ ਦੁਆ ਮੰਗਣ ਦਾ ਵੱਲ ਦੱਸਦੇ ਨੇ ਅੱਲਾਹ ਦਾ, ਮੈਂ ਕਮਜ਼ੋਰ ਬਾਦਸ਼ਾਹ ਮੇਰੇ ਹਾਲ ਕਰੇ, ਪਰ ਫਕੀਰਨ ਆਏ ਸਦਾ ਕਰ ਚੱਲੇ, ਮੀਆਂ ਖੁਸ਼ ਰਹੋ ਹਮ ਦੁਆ ਕਰ ਚੱਲੇ। ਦੂਸਰੇ ਦੇ ਕੰਧਿਆਂ 'ਤੇ ਹੱਥ ਰੱਖ ਲਵੇ, ਜਿੰਨਾ ਮੁਰੀਦ ਹੋਣਾ ਹੈ ਉਹ ਇਰਾਦਾ ਕਰ ਲਵਣ, ਅਸੀਂ ਮੁਰੀਦ ਹੁੰਦੇ ਪਏ, ਇਰਾਦਾ ਨਹੀਂ ਕਰੋਗੇ ਤਾਂ ਮੁਰੀਦ ਨਹੀਂ ਹੋਵੋਗੇ। ਜਿੰਨਾ ਵੈਸੇ ਜ਼ਿਕਰ ਸਿੱਖਣਾ ਹੈ
سارے کلمے پڑھو، طریقہ بھی ایکو ہی کرن دا، پر اگو تھوڑے نیت ہونی ہے جا مرید ہونا۔ اعوذ باللہ من الشیطان الرجیم، بسم اللہ الرحمن الرحیم، آمنت باللہ وملائکاتہ وکتبہ ورسلہ والیوم الآخر والقدر خیرہ وشرہ من اللہ تعالی والبعث بعد الموت، اشہد ان لا الہ الا اللہ وحدہ لا شریک له واشہد ان محمدًا عبده ورسوله، استغفر اللہ تعالی ربی من کل ذنب واتوب الیہ۔ دعا منگو اللہ تعالی دین دنیا دی مشکل آسان کرے، پریشانیاں دور فرمائے، کاروبار چ برکت ہوئے، دین دا شوق ہوئے، بے رحمت ہے۔ ایتھے کھبے پاسے لطیفہ قلب ہوندا جنوں آپاں دل آکھنے، انگڑ نہیں رکھنی تے اچا بھی نہیں بولنا، اپنے دل چ دلیل چ خیال چ پڑھنا، اللہ اللہ اللہ، دوستی لاؤ اللہ کو، منگو جیڑی شے منگنی اللہ دے بندیاں نال پیار لاؤ، انشاءاللہ تعالی دنیا وچ بھی سکون ہوے گا، قبر قیامت وچ بھی سکون ہوے گا۔ نبیاں دے بعد خدا نو ملن دا آسان طریقہ اون دے بندے ہی، اللہ تعالی نے جتنے نبی بنایا بندیاں وچ بنایا، کوئی فرشتیاں چ نہیں بنا، کوئی جنہ چ نہیں بنا، اپنے بندیاں چ بنا۔ اللہ کرے اسی انہاں بندیاں چ ہو جائے جڑے خدا دے دوست ہیں، جڑے خدا نال محبت رکھتے ہیں، جڑے گناہوں تو انج ڈرتے ہیں جویں اسی سپ یا بچھو کو ڈرنے ہیں۔ سپ تے بچھو یہ قبر جا کے ظاہر ہونا، یہ قبر وچ سپ بن جاؤں گے، بچھو بن جاؤں گے، بول کے آخوں گے میں تیرا عمل جندنا تو پیار کروں گا، شراب پینا ہے تیری ماں بھی منع کر دی، پیو بھی منع کر دیا، مولوی بھی تینوں منع، تو میں چھڈیا ہوں، تو میرے دیس آیا ہوں، میں تیرنا سلوک یہی کرا، ہوں میں تینوں نہیں چھڈا۔ دوستو آتے ہوئے اذان ہوئی، جاتے ہوئے نماز، ویکھو ہوں اذان ہوئی تو تکبیر دے بعد جماعت کتنی دیر ہوئی، ہر بندے دے کان وچ اذان ہو گئی ہوئی، تکبیر ہو گئی ہوئی، ہن تو بھائی جماعت ہی ہوئی، پتہ نہیں کس وقت اعلان ہو جائے، یہ ذکر کریا کرو، نماز پانچ وقت پڑھی کرو، بری صحبت تو پرہیز کریا کرو۔ سیاسی لوگوں کے جلسے میں کوشش کرو نہ جانے، انہوں نے اپنے بچے کتے، اپنے بچے انہوں نے کلمہ سے کتاباں پڑھا چلے، لوگوں نے بچوں کو کھنجر لڑائی پہ اکساؤں دے پہنے، نہیں بالکل نہیں، کسی بھی تھوڑا دانے کو نہیں دینا، کسی بھی تھوڑی پریشانی کا خیال کسی نہیں، اللہ کا ذکر کر، اللہ کے بندیاں نہ دوستی لا، جڑے بھی خدا دے بندے نے، خدا دے بندے تو سارے ہیں، مسیت اللہ کا گھر، یہ جڑے مستری بنائی ہے اس ہور بھی مکان بنائے، جتوں اٹے آئی ہے نا ہور بھی اتوں اٹا مکان دیا ہیں، سیمنٹ بھی ہو بناو والا بھی ایک ہی، لیکن یہ خدا کا گھر آدھا، یہ اندروں صاف ہے، جڑا بندہ اندروں صاف ہوں نا وہ اللہ کا بندہ ہوں، ساڈے طرح نہیں، آدمیت لحم و شہم و پوست نیست، آدمیت جزر زائے دوست نیست، این کے می بینی خلاف آدم مند، نیستند آدم خلاف آدم مند، یہ آدمی نہیں ہیں جنہوں تو آدمی ویکھنا، یہاں دے خلاف آدمی آ چڑھیا ہے، کھوتی
ਸਾਨੂੰ ਮਲੂਮ ਹੁੰਦਾ ਹੈ ਕਿ ਅਸੀਂ ਵਾਕਈ ਆਦਮੀ ਨਹੀਂ ਹਾਂ। ਆਦਮੀ ਐਂ ਤਾਂ ਨਹੀਂ ਹੁੰਦੇ, ਆਦਮੀ ਦਾ ਮਹਿਣਾ ਹੁੰਦਾ ਗੁਲਾਮ, ਬੰਦਾ ਮਹਿਣਾ ਗੁਲਾਮ। ਗੁਲਾਮ ਤਾਂ ਆਪਣੇ ਆਖਾ ਦੇ ਹਰ ਦੀ ਗੱਲ ਮੰਨਦਾ, ਅਸੀਂ ਮੰਨਦੇ ਕੋਈ ਨਹੀਂ, ਅਸੀਂ ਬੰਦੇ ਵੀ ਨਹੀਂ ਹਾਂ, ਅੰਦਰੋਂ ਬਦਲ ਚੁੱਕੇ ਹਾਂ। ਅੱਲਾ ਦੀ ਜ਼ਾਤ ਸਾਡੇ 'ਤੇ ਰਹਿਮ ਕਰੇ, ਸਾਡੇ ਹਾਲ 'ਤੇ ਰਹਿਮ ਫਰਮਾਵੇ, ਸਾਡਿਆਂ ਅਮਲਾਂ ਨੂੰ ਨਾ ਵੇਖੇ, ਆਪਣੇ ਫਜ਼ਲਾਂ ਨੂੰ ਵੇਖੇ। ਬਿਸਮਿਲ੍ਲਾ ਰਹਿਮਾਨ ਰਹਿਮ। ਜਿਹੜੇ ਮੁਰੀਦ ਹੋਏ ਉਹ ਮੰਨਦਾ ਪਹਿਲਾ ਸਬਕ, ਜਿਹੜੇ ਮੁਰੀਦ ਨਹੀਂ ਹੋਏ ਮੇਰੇ ਨੂੰ ਪਹਿਲਾ ਇਤਿਹਾਸ ਦੀ। ਬਿਸਮਿਲ੍ਲਾ ਰਹਿਮਾਨ ਰਹਿਮ। ਬਿਰਹਮਤ ਇੱਕ ਹਜ਼ਾਰ।